ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਦੋਸਤ ਹਨੀ ਵਾਲੀਆ। ਹਨੀ ਵਾਲੀਆ ਸ਼ੋਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਸਾਡੇ ਹਨੀ ਵਾਲੀਆ ਸ਼ੋਜ਼ ਨੂੰ ਪੂਰੇ 1 ਸਾਲ ਹੋ ਚੁੱਕਾ, ਸਪੈਸ਼ਲੀ ਐਲਬਰਟਾ ਐਡਮਿੰਟਨ ਦੇ ਵਿੱਚ ਅਸੀਂ ਲਾਂਚ ਕੀਤੇ ਆ। ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਤੁਸੀਂ ਸਾਨੂੰ ਇੰਨਾ ਪਿਆਰ ਦੇ ਰਹੇ ਹੋ, ਸਾਨੂੰ ਇੰਨੀ ਵਧੀਆ ਫੀਡਬੈਕ ਦੇ ਰਹੇ ਹੋ। ਤੇ ਜਿੱਦਾਂ ਤੁਹਾਨੂੰ ਪਤਾ ਹੈ ਕਿ ਅਸੀਂ ਇਹਨਾਂ ਪ੍ਰੋਗਰਾਮਾਂ ਦੇ ਰਾਹੀਂ ਅਲੱਗ-ਅਲੱਗ ਟੌਪਿਕਸ ਨੂੰ ਲੈ ਕੇ ਡਿਸਕਸ ਕਰਦੇ ਹਾਂ। ਐਲਬਰਟਾ ਦੇ ਵਿੱਚ ਅਲੱਗ-ਅਲੱਗ, ਜੇਕਰ ਆਪਾਂ ਗੱਲ ਕਰੀਏ ਬਿਜ਼ਨੈਸਸ ਦੀ ਗੱਲ ਕਰੀਏ, ਅਲੱਗ-ਅਲੱਗ ਸੋਸ਼ਲ ਇਸ਼ੂਜ਼ ਦੀ ਗੱਲ ਕਰੀਏ ਤੇ ਕਮਿਊਨਿਟੀ ਵਰਕ ਦੀ ਗੱਲ ਕਰੀਏ, ਤਾਂ ਸਾਡੇ ਨਾਲ ਕੋਈ ਨਾ ਕੋਈ ਐਕਸਪਰਟ ਤੁਹਾਡੇ ਨਾਲ ਜਿਹੜਾ ਹੈਗਾ ਐਲਬਰਟਾ ਦੇ ਬਾਰੇ ਵਿੱਚ, ਐਡਮਿੰਟਨ ਦੇ ਬਾਰੇ ਵਿੱਚ ਇੱਕ ਆਪਣੀ ਅਵੇਅਰਨੈਸ, ਇੱਕ ਆਪਣੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਨ ਦੇ ਲਈ ਆਉਂਦਾ। ਤੇ ਅੱਜ ਵੀ ਅਸੀਂ ਇਨਵਾਈਟ ਕੀਤਾ ਸਾਡੇ ਨਾਲ ਸਪੈਸ਼ਲੀ ਰਮਨ ਗਿੱਲ ਜੀ ਨੇ, ਜਿਹੜੇ ਕਿ ਐਲਬਰਟਾ ਰੀਅਲ ਸਟੇਟ ਸਕੂਲ ਨੂੰ ਰਨ ਕਰ ਰਹੇ ਨੇ। ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਤਾਂ ਰਮਨ ਜੀ, ਵੈਲਕਮ ਟੂ ਆਰ ਸ਼ੋ ਜੀ। ਥੈਂਕ ਯੂ ਜੀ। ਤਾਂ ਦੋਸਤੋ, ਮੈਂ ਦੱਸ ਦੇਣਾ ਚਾਹੁੰਦਾ, ਐਲਬਰਟਾ ਰੀਅਲ ਸਟੇਟ ਸਕੂਲ, ਜਿੱਦਾਂ ਕਿ ਨਾਮ ਤੋਂ ਹੀ ਪਤਾ ਲੱਗ ਰਿਹਾ ਕਿ ਰੀਅਲ ਸਟੇਟ ਇੰਡਸਟਰੀ ਪਿਛਲੇ ਸਾਲਾਂ ਦੇ ਵਿੱਚ ਕੁਝ ਜਿਹੜੀ ਹੈਗੀ ਹੈ ਬਹੁਤ ਜ਼ਿਆਦਾ ਜਿਹੜੀ ਉਹਨੇ ਸਪੀਡ ਪਕੜੀ ਹੈਗੀ ਹੈ। ਸਪੈਸ਼ਲੀ ਕਾਫੀ ਜ਼ਿਆਦਾ ਸਾਡੇ ਇਸ ਪ੍ਰੋਗਰਾਮ ਦੇ ਜ਼ਰੀਏ ਜਾਂ ਮੇਰੇ ਨੈਟਵਰਕ ਦੇ ਜ਼ਰੀਏ ਸਾਡੇ ਕੋਲ ਇੰਨੀਆਂ ਕੁ ਜ਼ਿਆਦਾ ਕੁਐਰੀਜ਼ ਆ ਰਹੀਆਂ ਸੀ ਕਿ ਜਦੋਂ ਅਸੀਂ ਦੇਖਦੇ ਹਾਂ, ਮੇਰੇ ਕੋਲ ਕਾਫੀ ਇਸ ਪ੍ਰੋਗਰਾਮ ਦੇ ਜ਼ਰੀਏ ਸਾਡੇ ਕੋਲ ਰੀਅਲ ਸਟੇਟ ਦੇ ਲਈ ਆਪਾਂ ਰੀਅਲਟਰਸ ਦੀ ਗੱਲ ਕਰ ਦਿੰਦੇ ਹਾਂ, ਮੋਰਟਗੇਜ ਐਕਸਪਰਟ ਦੀ ਗੱਲ ਕਰ ਦਿੰਦੇ ਹਾਂ, ਇੰਸ਼ੋਰੈਂਸ ਬ੍ਰੋਕਰ ਦੀ ਗੱਲ ਕਰਦੇ ਨੇ, ਜਿਹੜੇ ਕਿ ਰੀਅਲ ਸਟੇਟ ਦੇ ਵਿੱਚ ਇਨਵੋਲਵ ਹੁੰਦੇ ਨੇ। ਤਾਂ ਕੋਈ ਨਾ ਕੋਈ ਬੰਦਾ ਇਹ ਜ਼ਰੂਰ ਸੋਚਦਾ ਵੀ ਜਦੋਂ ਕੋਈ ਬਿਜ਼ਨਸ ਜ਼ਿਆਦਾ ਸਪੀਡ ਦੇ ਰਾਹੀਂ ਚੱਲ ਰਿਹਾ ਹੁੰਦਾ ਤੇ ਮਨ ਦੇ ਵਿੱਚ ਇਹ ਸਵਾਲ ਜ਼ਰੂਰ ਆਉਂਦਾ ਵੀ ਕਿਉਂ ਨਾ ਮੈਂ ਵੀ ਰੀਅਲ ਸਟੇਟ ਇੰਡਸਟਰੀ ਦੇ ਵਿੱਚ ਆ ਜਾਵਾਂ, ਕਿਉਂ ਨਾ ਮੈਂ ਵੀ ਇਸ ਬਿਜ਼ਨਸ ਦੇ ਵਿੱਚ ਆਪਣਾ ਪੈਰ ਰੱਖਾਂ। ਲੇਕਿਨ ਰੀਅਲ ਸਟੇਟ ਇੰਡਸਟਰੀ ਦੇ ਵਿੱਚ ਆਉਣ ਦੇ ਲਈ ਮੈਨੂੰ ਕੀ ਕਰਨਾ ਪਏਗਾ? ਉਹ ਸਾਰੇ ਸਵਾਲਾਂ ਦੇ ਜਵਾਬ ਆਪਾਂ ਅੱਜ ਲਵਾਂਗੇ ਰਮਨ ਗਿੱਲ ਜੀ ਤੋਂ, ਜਿਹੜੇ ਕਿ ਐਲਬਰਟਾ ਰੀਅਲ ਸਟੇਟ ਸਕੂਲ ਚਲਾਉਂਦੇ ਨੇ। ਇਹਦੇ ਵਿੱਚ ਅਗਰ ਤੁਸੀਂ ਰੀਅਲਟਰ ਬਣਨਾ ਚਾਹੁੰਦੇ ਹੋ, ਰੀਅਲਟਰ ਕਿੱਦਾਂ ਬਣਿਆ ਜਾ ਸਕਦਾ, ਉਹਦੇ ਲਈ ਕਿਹੜੇ ਕੋਰਸਸ ਕਰਨੇ ਜ਼ਰੂਰੀ ਹੁੰਦੇ ਨੇ, ਜਾਂ ਫਿਰ ਕਿਸ ਤਰ੍ਹਾਂ ਤੁਸੀਂ ਗਾਈਡੈਂਸ ਲੈ ਕੇ, ਗਾਈਡਲਾਈਨਸ ਲੈ ਕੇ ਤੁਸੀਂ ਇੱਕ ਰੀਅਲਟਰ ਬਣ ਸਕਦੇ ਹੋ, ਅੱਜ ਇਹ ਸਾਰੀ ਗੱਲਾਂ ਆਪਾਂ ਰਮਨ ਜੀ ਤੋਂ ਪੁੱਛਾਂਗੇ। ਤੁਹਾਡੇ ਮਨ ਦੇ ਵਿੱਚ ਕੋਈ ਵੀ ਸਵਾਲ ਆਏਗਾ ਤਾਂ ਤੁਸੀਂ ਸਾਡੇ ਨਾਲ ਡਾਇਰੈਕਟ ਕੰਟੈਕਟ ਕਰ ਸਕਦੇ ਹੋ। ਅਦਰਵਾਈਜ਼ ਤੁਸੀਂ ਐਲਬਰਟਾ ਰੀਅਲ ਸਟੇਟ ਸਕੂਲ ਨੂੰ YouTube ਦੇ ਉੱਤੇ ਜਾਂ ਹੋਰ ਸੋਸ਼ਲ ਨੈਟਵਰਕ ਦੇ ਉੱਤੇ ਜਾ ਕੇ ਤੁਸੀਂ ਸਰਚ ਕਰਕੇ ਇਹਨਾਂ ਦੇ ਨਾਲ ਡਾਇਰੈਕਟਲੀ ਵੀ ਕੰਟੈਕਟ ਕੀਤਾ ਜਾ ਸਕਦਾ। ਤਾਂ ਰਮਨ ਜੀ, ਸਭ ਤੋਂ ਪਹਿਲਾਂ ਤਾਂ ਮੈਂ ਐਲਬਰਟਾ ਰੀਅਲ ਸਟੇਟ ਸਕੂਲ ਦੇ ਬਾਰੇ ਜਾਣਕਾਰੀ ਲੈਣਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਇਸ ਨੂੰ ਖੋਲ੍ਹਣ ਦੇ ਲਈ ਜਾਂ ਇਸ ਨੂੰ ਓਪਨ ਕਰਨ ਦੇ ਲਈ ਤੁਹਾਡੇ ਮਨ ਦੇ ਵਿੱਚ ਕਿੱਦਾਂ ਆਇਆ ਵੀ ਤੁਸੀਂ ਇੱਕ ਐਲਬਰਟਾ ਰੀਅਲ ਸਟੇਟ, ਹੋਰ ਬੜੇ ਤਰ੍ਹਾਂ ਦੇ ਸਕੂਲ ਦੇਖੇ ਆ, ਤੇ ਤੁਸੀਂ ਐਲਬਰਟਾ ਰੀਅਲ ਸਟੇਟ ਸਕੂਲ ਦੀ ਜਿਹੜੀ ਹੈਗੀ ਸ਼ੁਰੂਆਤ ਕੀਤੀ, ਕੀ ਮਨ ਦੇ ਵਿੱਚ ਆਇਆ, ਤੁਹਾਡਾ ਕੀ ਐਕਸਪੀਰੀਅੰਸ ਰਿਹਾ ਇਹਦੇ ਬਾਰੇ 'ਚ? ਹਾਂਜੀ, ਜਦੋਂ ਮੈਂ ਆਪਣਾ ਰੀਅਲ ਸਟੇਟ ਐਗਜ਼ਾਮ ਕਰਨਾ ਸੀ, ਆਈ ਵਾਸ ਲੁਕਿੰਗ ਕਿ ਕੋਈ ਹੋਵੇ ਜਿੱਥੇ ਕਿ ਮੈਂ ਕੋਰਸ ਕਰ ਸਕਦੀ ਹਾਂ। ਆਈ ਕੁਡਨਟ ਫਾਈਂਡ ਐਨੀਬਾਡੀ। ਸੋ ਹੁਣ ਜਦੋਂ ਆਪਾਂ ਵੈਨਕੂਵਰ ਜਾਂ ਟੋਰਾਂਟੋ ਜਾਂ ਉੱਥੇ ਬ੍ਰੋਕਰੇਜਿਸ ਕਰਵਾਉਂਦੀਆਂ ਸੀ, ਸੋ ਮੈਂ ਇੱਥੇ ਬ੍ਰੋਕਰੇਜਿਸ ਨੂੰ ਕੰਟੈਕਟ ਕੀਤਾ, ਉਹ ਕਹਿੰਦੇ ਨਹੀਂ ਅਸੀਂ ਕਰਵਾਉਂਦੇ ਹੈਗੇ ਕੋਰਸ, ਤੁਹਾਨੂੰ ਖੁਦ ਹੀ ਪ੍ਰੀਪੇਅਰ ਕਰਨਾ ਪਏਗਾ। ਐਂਡ ਜਦੋਂ ਮੈਂ ਵੈਨ ਆਈ ਸਟਾਰਟਡ ਸਟੱਡਿੰਗ, ਉਹ ਇੰਨੀਆਂ ਵੱਡੀਆਂ ਬੁੱਕਸ ਦੇ ਦਿੰਦੇ ਹੁੰਦੇ ਰਾਈਟ, ਉਹ ਫਿਰ ਡਬਲ ਸਾਈਡਡ, ਉਹ ਸਾਰੀਆਂ ਪੜ੍ਹ ਕੇ ਐਂਡ ਕੋਈ ਮੈਨੂੰ ਪਤਾ ਨਹੀਂ ਸੀ ਕਿ ਕਿਹੜਾ ਇੰਪੋਰਟੈਂਟ ਚੀਜ਼ ਹੈ। ਯਾ ਰਾਈਟ, ਲਾਈਕ ਐਵਰੀਥਿੰਗ ਇਜ਼ ਨਾਟ ਇੰਪੋਰਟੈਂਟ ਇਨ ਦੋਜ਼ ਟੂ ਬਿਗ ਬੁੱਕਸ, ਹੈ ਨਾ। ਸੋ ਆਪਾਂ ਨੂੰ ਚਾਹੀਦਾ ਹੁੰਦਾ ਕਿ ਇੰਪੋਰਟੈਂਟ ਪਾਰਟਸ ਤੇ ਫੋਕਸ ਕੀਤਾ ਜਾਵੇ। ਸੋ ਜਿਹੜੀਆਂ ਚੀਜ਼ਾਂ ਨਹੀਂ ਹੈਗੀਆਂ ਇੰਪੋਰਟੈਂਟ, ਉਹ ਦੇ ਆਰ ਓਕੇ, ਗੁੱਡ ਟੂ ਨੋ, ਬਟ ਨਾਟ ਦੈਟ ਇੰਪੋਰਟੈਂਟ ਫॉर द ਐਗਜ਼ਾਮ, ਰਾਈਟ। ਸੋ ਮੈਂ ਹੁਣ ਜਦੋਂ MBA ਕੀਤੀ ਹੈ, ਰਾਈਟ, ਸੋ ਮੇਰਾ ਆਈ ਐਮ ਗੁੱਡ ਐਟ ਰਾਈਟਿੰਗ ਐਗਜ਼ਾਮਸ, ਪਰ ਮੈਨੂੰ ਹੀ ਹਾਰਡ ਲੱਗ ਰਿਹਾ ਸੀ। ਮੈਂ ਕਿਹਾ ਅਗਰ ਮੈਨੂੰ ਹਾਰਡ ਲੱਗ ਰਿਹਾ, ਸੋ ਕੈਨ ਯੂ ਇਮੈਜਿਨ ਜਿਨ੍ਹਾਂ ਨੇ 10 ਸਾਲ ਹੋ ਗਏ ਪੜ੍ਹਾਈ ਛੱਡੀ ਹੋਈ ਹੈ, ਉਹ ਕਿੱਦਾਂ ਕਰਨਗੇ, ਰਾਈਟ। ਸੋ ਆਈ ਪੁੱਟ ਐਨ ਐਡ ਔਨ ਕਿ ਜੀ ਮੈਂ ਕਿਹਾ ਕਿਸੇ ਹੋਰ ਨੇ ਕਰਨਾ, ਗਰੁੱਪ ਬਣਾ ਕੇ ਕਰ ਲੈਂਦੇ ਆ। ਐਂਡ ਦੈਨ ਆਈ ਫਾਊਂਡ ਫਿਊ ਪੀਪਲ ਦੇ ਵਰ ਇੰਟਰਸਟਿਡ, ਸੋ ਮੈਂ ਕਿਹਾ ਓਕੇ ਸਟਾਰਟ ਕਰ ਦਿੱਤਾ, ਹੈ ਨਾ। ਸੋ ਹੌਲੀ ਫਿਰ ਮੈਨੂੰ ਹੁਣ ਪਤਾ ਲੱਗਿਆ ਕਿ ਕੀ ਇੰਪੋਰਟੈਂਟ ਚੀਜ਼ ਹੈ, ਆਪਾਂ ਨੂੰ ਪ੍ਰੈਕਟਿਸ ਕਰਨ ਲਈ ਕਿਹੜੀ ਚੀਜ਼ ਇੰਪੋਰਟੈਂਟ ਚਾਹੀਦੀ ਹੈ, ਤੇ ਐਗਜ਼ਾਮ ਲਈ ਕਿਹੜੀ ਚੀਜ਼ ਇੰਪੋਰਟੈਂਟ ਹੈ। ਐਂਡ ਦੈਟਸ ਹਾਊ ਬੇਸਿਕਲੀ ਆਈ ਗਾਟ ਸਟਾਰਟਡ। ਓਕੇ, ਤਾਂ ਤੁਸੀਂ ਖੁਦ ਕ੍ਰੈਕ ਕੀਤਾ ਸੀਗਾ ਰੀਅਲ ਸਟੇਟ, ਜਿਵੇਂ ਐਜ਼ ਏ ਰੀਅਲਟਰ ਤੁਸੀਂ ਤੁਹਾਡਾ ਹੈਗੇ ਵੀ ਹੋ, ਤਾਂ ਓਬਵੀਅਸ ਤੁਸੀਂ ਕ੍ਰੈਕ ਕੀਤਾ ਹੋਣਾ। ਤੇ ਤੁਹਾਨੂੰ ਇਸ ਤੋਂ ਇਲਾਵਾ ਹੋਰ ਕੀ ਪ੍ਰੋਬਲਮਸ ਆਈਆਂ ਜਦੋਂ ਤੁਸੀਂ ਕ੍ਰੈਕ ਕਰਨਾ ਸੀਗਾ? ਕਿਉਂਕਿ ਮੈਂ ਦੇਖਦਾ ਕਿ ਕਾਫੀ ਮੇਰੇ ਨੈਟਵਰਕ ਦੇ ਵਿੱਚ ਹੈਗੇ ਨੇ, ਕਾਫੀ ਕਹਿੰਦੇ ਨੇ ਅਸੀਂ 2-2 3-3 ਦਫਾ ਅਸੀਂ ਪੜ੍ਹਾਈ ਕਰਦੇ ਹਾਂ ਤੇ ਅਸੀਂ ਕੁਝ ਮਾਰਕਸ ਦੇ ਉੱਤੇ ਰਹਿ ਜਾਂਦੇ ਹਾਂ। ਤੁਹਾਡਾ ਕੀ ਐਕਸਪੀਰੀਅੰਸ ਰਿਹਾ ਆਪ ਤੱਕ ਜਦੋਂ ਤੁਸੀਂ ਇਹ ਕ੍ਰੈਕ ਕੀਤਾ ਸੀਗਾ ਐਗਜ਼ਾਮ? ਸੋ ਜਦੋਂ ਮੈਂ ਪੜ੍ਹਦੀ ਸੀ, ਸੋ ਵਾਟ ਆਈ ਵਾਸ ਡੂਇੰਗ ਵਾਸ ਮੈਂ ਲਾਇਬ੍ਰੇਰੀ ਜਾ ਕੇ ਪੜ੍ਹਦੀ ਸੀ। ਇੱਕ ਤਾਂ ਮੇਰੇ ਤੋਂ ਘਰੇ ਮੈਂ ਪਹਿਲਾਂ ਸਟਾਰਟ ਕੀਤਾ ਪੜ੍ਹਨਾ, ਹੈ ਨਾ। So I couldn't study. So मैं क्योंकि मैं library जाके पढ़ती है ना, so मैं library जाके room होता ना, like go and sit and study. I would read the same paragraph 3 times.
I'm पूरे फोकस कर रहे पढ़ रहे पर मेरे कुछ नहीं से दिमाग चाहता लाइक इफ यू आस्क मी 2 मिनट बाद की पढ़िया आई हैव नो आइडिया राइट ਉਹ पूरा निकल ਜਾਂਦਾ ਸੀ है ना so that was my challenge so फिर मैंने बिल्कुल नहीं से पता ਹੁਣ कि there were some topics कि मैं summarize कर लेते कि maybe important होंगे है ना so but what we did was then पहले मैं exam लेके आई then we you know so we shared कि A important हो गए A topics important हो गए फिर ਜਿਹੜੇ ਬਾਕੀ ਮੇਰੇ group ਚ ਸੀ ਉਹ ਲਿਖ ਕੇ ਆਏ so then we kind of made a base कि ਹੁਣ ਥੋੜਾ ਪਤਾ ਲੱਗ ਗਿਆ ਕਿ ਕਿਹੜੀ ਚੀਜ਼ ਇੰਪੋਰਟੈਂਟ ਹੈ and ਉਹ ਉਹਨਾਂ ਦਾ ਐਗਜ਼ਾਮੀਨੇਸ਼ਨ ਦਾ ਸਟਾਈਲ ਕੀ ਹੈ that's very different as well because it doesn't matter ਹੁਣ ਮੈਂ ਬਹੁਤ ਸਾਰੇ ਲਾਇਸੈਂਸਿੰਗ ਐਗਜ਼ਾਮਸ ਕੀਤੇ ਹਨ ਪਹਿਲਾਂ ਮੈਂ ਇੰਸ਼ੋਰੈਂਸ ਦੇ ਲਾਇਸੈਂਸਿੰਗ ਐਗਜ਼ਾਮ ਦੀ ਹੈਲਪ ਕਰਦੀ ਸੀ ਕੈਨੇਡੀਅਨ ਸਿਕਿਉਰਿਟੀਜ਼ ਕੋਰਸ ਜਿਹੜਾ ਬੈਂਕਿੰਗ ਵਾਲਾ ਹੈ ਉਹ ਮੈਂ ਪੜ੍ਹਾਉਂਦੀ ਸੀ ਹੈ ਨਾ and they're all different or you know the like how they basically test you is very different so jida hun tusi kiya 65 to 70 de vich 70% is the passing mark hai na right 65 to 70 de vich there are so many people who will fail with 69 marks ਮੇਰੇ ਜੀ ਖਾਸ ਦੋਸਤ ਹੈਗਾ ਛੋਟਾ ਭਰਾ ਹੀ ਆ ਉਹ ਹਜੇ 2 ਦਿਨ ਪੁਰਾਣੀ ਗੱਲ ਦੱਸਦਾ ਉਹਨੇ ਸੈਕਿੰਡ ਟਾਈਮ 70 ਦੇ ਉੱਤੇ ਫਸਟ ਟਾਈਮ ਉਹਨੇ ਕਿਹਾ ਕਹਿੰਦਾ ਮੈਂ ਭਾਜੀ 69 ਤੇ ਰਹਿ ਗਿਆ ਮੇਰਾ ਲਾਸਟ ਕੁਐਸਚਨ ਜੇ ਠੀਕ ਹੋ ਜਾਂਦਾ ਮੇਰਾ ਠੀਕ ਹੋ ਜਾਂਦਾ ਨੈਕਸਟ ਟਾਈਮ ਉਹ 70 ਤੇ ਪਾਸ ਹੋਇਆ ਪੂਰੇ ਪੁਆਇੰਟ ਮਾਰਕਸ ਤੇ ਪਾਸ ਹੋਇਆ ਇਹ ਬਹੁਤ ਜ਼ਿਆਦਾ ਮਤਲਬ ਕਿ ਬੰਦਾ ਸੋਚਦਾ ਵੀ ਅਗਰ ਮੈਨੂੰ ਕੋਈ ਥੋੜੇ ਜਿਹਾ ਟੈਕਨੀਕਸ ਆ ਜਾਂਦੀਆਂ ਨੇ ਬਿਲਕੁਲ ਕਿਉਂਕਿ ਦੋਸਤੋ ਅਗਰ ਅਸੀਂ ਕੋਈ ਵੀ ਐਗਜ਼ਾਮ ਕਰਨਾ ਹੁੰਦਾ ਨਾ ਅਸੀਂ ਠੀਕ ਹੈ ਮਿਹਨਤੀ ਹਰ ਇੱਕ ਬੰਦਾ ਹੈਗਾ ਅਸੀਂ ਬੜਾ ਮਿਹਨਤ ਕਰਦੇ ਹਾਂ ਲੇਕਿਨ ਉਸ ਚੀਜ਼ ਨੂੰ ਜਿਵੇਂ ਕਹਿੰਦੇ ਨੇ ਮਿਹਨਤ ਹੈਗੀ ਹੈ ਜਾਂ ਸਟਰਗਲ ਹੈਗੀ ਉਹ ਕਰਨੀ ਕਿੱਦਾਂ ਹੈਗੀ ਆ ਕਿਸੇ ਐਗਜ਼ਾਮ ਨੂੰ ਕ੍ਰੈਕ ਕਿੱਦਾਂ ਕਰਨਾ ਹੈਗਾ ਕੋਈ ਐਗਜ਼ਾਮ ਦੇਣਾ ਕਿੱਦਾਂ ਹੈਗਾ ਉਹ ਕੀ ਟੈਕਨੀਕਸ ਹੁੰਦੀਆਂ ਨੇ ਹਰ ਇੱਕ ਐਗਜ਼ਾਮ ਦੀਆਂ ਅਲੱਗ-ਅਲੱਗ ਟੈਕਨੀਕਸ ਹੁੰਦੀਆਂ ਨੇ ਇਸ ਕਰਕੇ ਅਸੀਂ ਇੱਕ ਆਮ ਕਹਾਵਤ ਹੈਗੀ ਹੈ ਵੀ ਗੁਰੂ ਬਿਨਾਂ ਗਤ ਨਹੀਂ ਹੈ ਤਾਂ ਅਸੀਂ ਕਿਤੇ ਨਾ ਕਿਤੇ ਕਿਸੇ ਟੀਚਰ ਤੋਂ ਅਸੀਂ ਜਾਣਕਾਰੀ ਲੈ ਲੈਂਦੇ ਹਾਂ ਕਿਸੇ ਇੰਸਟੀਚਿਊਟ ਤੋਂ ਅਸੀਂ ਇਨਫੋਰਮੇਸ਼ਨ ਲੈ ਲੈਂਦੇ ਹਾਂ ਕਿਉਂਕਿ ਅਸੀਂ ਘਰੇ ਬੈਠੇ ਹਰ ਇੱਕ ਚੀਜ਼ ਕਰ ਸਕਦੇ ਹਾਂ ਲੇਕਿਨ ਅਗਰ ਥੋੜਾ ਜਿਹਾ ਸਾਨੂੰ ਜਿਹੜੀ ਟੈਕਨੀਕਸ ਆ ਜਾਣ ਤਾਂ ਉਹਦੇ ਨਾਲ ਅਸੀਂ ਸਮਾਂ ਵੀ ਬਚਾ ਸਕਦੇ ਹਾਂ ਅੱਜ ਸਾਡੇ ਨਾਲ ਰਮਨ ਗਿੱਲ ਜੀ ਨੇ ਜਿਹੜੇ ਕਿ ਐਲਬਰਟਾ ਰੀਅਲ ਸਟੇਟ ਜਿਹੜੇ ਸਕੂਲ ਨੂੰ ਰਨ ਕਰ ਰਹੇ ਨੇ ਤਾਂ ਤੁਹਾਡੀ ਅੱਜ ਆਪਾਂ ਗੱਲਬਾਤ ਕਰਾਂਗੇ ਕਿ ਇੱਕ ਰੀਅਲਟਰ ਕਿੱਦਾਂ ਬਣਿਆ ਜਾ ਸਕਦਾ ਹੈਗਾ ਅਸੀਂ ਕੋਰਸਸ ਕਰਦੇ ਹਾਂ ਕਿਹੜਾ ਕੋਰਸ ਕਰਨਾ ਸਾਨੂੰ ਜ਼ਰੂਰੀ ਹੁੰਦਾ ਕਿਸ ਤਰ੍ਹਾਂ ਅਸੀਂ ਉਹਨੂੰ ਕ੍ਰੈਕ ਕਰ ਸਕਦੇ ਹਾਂ ਉਸ ਤੋਂ ਇਲਾਵਾ ਹੋਰ ਵੀ ਕਾਫੀ ਜਿਹੜੇ ਕੁਐਸਚਨਸ ਹੁੰਦੇ ਨੇ ਕਿਉਂਕਿ ਰੀਅਲ ਸਟੇਟ ਦੇ ਵਿੱਚ ਮੈਂ ਦੇਖਿਆ ਕਿ ਕਾਫੀ ਬੰਦੇ ਅਗਰ ਰੀਅਲਟਰ ਬਣ ਵੀ ਜਾਂਦੇ ਨੇ ਨਾ ਬਾਅਦ ਦੇ ਵਿੱਚ ਵੀ ਉਹ ਬਹੁਤ ਚੀਜ਼ਾਂ ਉਹਨਾਂ ਨੂੰ ਨਹੀਂ ਨੌਲੇਜ ਹੁੰਦੀ ਵੀ ਅਸੀਂ ਕਿੱਦਾਂ ਇੱਕ ਡੀਲ ਕਰਨੀ ਹੈ ਕਿੱਦਾਂ ਡਾਕੂਮੈਂਟੇਸ਼ਨ ਕਰਨੀ ਹੈ ਉਹ ਸਾਰੀਆਂ ਚੀਜ਼ਾਂ ਵੀ ਸ਼ਾਇਦ ਤੁਸੀਂ ਆਪਣੇ ਸਕੂਲ ਦੇ ਵਿੱਚ ਗਾਈਡ ਕਰਦੇ ਹੋਵੋਗੇ ਸਟੂਡੈਂਟਸ ਨੂੰ ਤਾਂ ਸ਼ੁਰੂਆਤ ਮੈਂ ਕਰਾਂਗਾ ਅਗਰ ਕੋਈ ਵੀ ਸਾਡਾ ਦੋਸਤ ਮਿੱਤਰ ਕੋਈ ਵੀ ਸਾਡਾ ਵਿਊਅਰਸ ਸੋਚ ਰਿਹਾ ਵੀ ਮੈਂ ਰੀਅਲਟਰ ਬਣਨਾ ਹੈ ਤਾਂ ਪਹਿਲਾ ਸਟੈਪ ਉਹਦਾ ਕੀ ਹੋਣਾ ਚਾਹੀਦਾ ਇਹਦੇ ਲਈ ਇੱਕ ਰੀਅਲਟਰ ਦੇ ਕੋਰਸ ਨੂੰ ਕਰਨ ਦੇ ਲਈ ਕੋਈ ਕੁਆਲੀਫਿਕੇਸ਼ਨ ਜਾਂ ਕੋਈ ਉਹਦੀ ਐਜੂਕੇਸ਼ਨ ਹਿਸਟਰੀ ਜਾਂ ਕੀ ਚਾਹੀਦੀ ਹੁੰਦੀ ਹੈ ਸੋ I will talk both for mortgage brokerage and real estate because दोनों अपनी RECA कर दिया. So RECA is our licensing body in Alberta. Right. So Real Estate Council of Alberta basically they're the licensing body for both real estate and mortgage brokerage. है ना? Right. So दोनों दे इना दे basic requirements है कि अपने grade 12 the education चाहिए है ना? Okay. So grade 12 education and then English proficiency चाहिए है ना? So IELTS करा चाहिए. IELTS चाहिए. Now here's the thing, right? So ਜਿਹੜੇ ਲੋग immigrants आते हैं है ना so let's say they did a BSc in computer science there है ना so here's the trick अगर तुसी अपनी evaluation करवानी हुंदी है अगर थोड़ी education इत्थे 2 years ਦਾ diploma है then they will count है ना so अगर तुसी इत्थे education कीती है but vocational नहीं count हुंदी हैगी so right just 2 year academic diploma count हुंदा है ना so then ਤੁਹਾਨੂੰ ਇੰਡੀਆ ਵਾਲੀ ਨਹੀਂ ਚਾਹੀਦੀ ਪਰ let's say ਅਗਰ ਤੁਸੀਂ ਇੰਡੀਆ ਵਾਲੀ ਅਗਰ education use ਕਰਨੀ ਹੈ ਉਹ ਤੁਹਾਨੂੰ IQAS ਤੋਂ evaluation ਕਰਵਾਣੀ ਪੈਂਦੀ ਹੈ ਨਾ so here's the thing though ਅਗਰ ਤੁਸੀਂ ਉਹਨਾਂ ਨੂੰ ਭੇਜਦੇ ਹੋ let's say ਤੁਸੀਂ BSc ਕੀਤੇ ਹੋ ਉਹ ਤੁਸੀਂ ਭੇਜਦੇ ਹੋ ਇੰਗਲਿਸ਼ ਮੀਡੀਅਮ ਹੈ ਹਨਾ ਉਹ ਤੁਹਾਡੀ ਇੰਗਲਿਸ਼ ਨਹੀਂ ਇਵੈਲੂਏਟ ਕਰਦੇ which means ਤੁਹਾਨੂੰ IELTS ਦੀ ਲੋੜ ਪਏਗੀ ਦੀ ਲੋੜ right but if you send them your grade 12 education ਉਹ equivalency ਕਰ ਦਿੰਦੇ ਨੇ grade 12 ਦੀ ਪਰ ਉਹਦੇ ਵਿੱਚ ਤੁਹਾਡਾ ਇੰਗਲਿਸ਼ ਦਾ ਸਬਜੈਕਟ ਹੁੰਦਾ ਹੈ right so ਉਹ ਤੁਹਾਨੂੰ IELTS ਕਰਦਾ ਹੁਣ ਨਾ ਟਾਈਮ no effort nothing is required ਉੱਥੇ ਫਿਰ IELTS ਕਰ ਲਈ ਥੋੜੀ ਉਹ ਰਹਿ ਜਾਂਦੀ ਨਹੀਂ ਜ਼ਰੂਰਤ ਨਹੀਂ ਪੈਂਦੀ right because it's English can get it's English equivalent to this English right so ਉਹ ਥੋੜੀ recover count ਕਰ ਲਏਗਾ right ਉਹਦੇ 'ਚ ਆਪਣਾ ਟਾਈਮ ਸੇਵ ਹੋ ਜਾਂਦਾ so for basic requirements ਹੈਗੀਆਂ grade 12 equivalency ਚਾਹੀਦੀ ਹੈ and then English proficiency and that's it
right, very simple to get in. ਠੀਕ ਹੈ ਜੀ। ਅੱਛਾ, ਇਸ ਤੋਂ ਇਲਾਵਾ ਫਿਰ ਇਹਦੇ ਕੋਰਸਸ ਦੇ ਉੱਤੇ ਆਉਂਦੇ ਹਾਂ ਵੀ ਆਪਾਂ ਇਸ ਤੋਂ ਇਲਾਵਾ ਹੋਰ ਕੀ ਫਾਰਮੈਲਿਟੀ ਕਿੱਦਾਂ ਜਿਹੜਾ ਹੈਗੇ ਕੋਰਸ ਨੂੰ ਕ੍ਰੈਕ ਹੁਣ ਹੁੰਦਾ ਵੀ ਅਸੀਂ ਆਨਲਾਈਨ ਕੋਰਸ ਕੀਤੇ ਨੇ, ਲੇਕਿਨ ਤੁਸੀਂ ਕਿਸ ਤਰ੍ਹਾਂ ਦੇ ਕੋਰਸਸ ਇੱਕ ਜਿਹੜੇ ਕਰਵਾਉਂਦੇ ਹੋ, ਕੀ ਆਪਸ਼ਨਸ ਨੇ ਤੁਹਾਡੇ ਇੰਸਟੀਚਿਊਟ ਦੇ ਵਿੱਚ? ਹਾਂਜੀ, ਸੋ 2 ਕੋਰਸਸ ਹੈਗੇ ਆ ਰੀਅਲ ਸਟੇਟ ਕਰਨ ਦੇ, ਫੰਡਾਮੈਂਟਲਸ ਆਫ ਰੀਅਲ ਸਟੇਟ ਐਂਡ ਦੈਨ ਇੱਕ ਤੁਹਾਡੀ ਆਪਸ਼ਨ ਪਿਕ ਕਰਨੀ ਹੁੰਦੀ ਹੈ ਰੈਜ਼ੀਡੈਂਸ਼ੀਅਲ ਕਮਰਸ਼ੀਅਲ, there's 4 options, ਉਹਨਾਂ ਚੋਂ ਇੱਕ ਪਿਕ ਕਰਨੀ ਹੁੰਦੀ ਹੈ। most people go for residential because that's the most common one. ਹਾਂਜੀ, ਸੋ ਉਹਦੇ ਚ ਆਪਣੀ ਹੈਗੀ ਆ ਹੁਣ, ਸੋ ਉਹ ਤੁਹਾਨੂੰ ਦਿੰਦੇ ਆ, ਪਹਿਲਾਂ ਉਹ ਈ-ਬੁੱਕ ਹੁੰਦੀ, ਪਹਿਲਾਂ ਤਾਂ ਉਹ ਤੁਹਾਨੂੰ ਪ੍ਰਿੰਟਡ 2 ਬਾਈਂਡਰਸ ਦਿੰਦੇ ਸੀ, ਹੁਣ ਉਹ ਈ-ਬੁੱਕ ਦੇ ਦਿੰਦੇ ਆ, ਐਂਡ ਦੈਨ ਆਨਲਾਈਨ ਸਲਾਈਡ, ਸੋ ਪੂਰੀ ਸੈਲਫ ਸਟੱਡੀ ਆ, ਕੋਈ ਹੈਲਪ ਨਹੀਂ ਹੈਗੀ ਰੇਕਾ ਵੱਲੋਂ ਟੂ ਡੂ ਇਟ, ਰਾਈਟ? ਸੋ ਉਹਦੇ ਚ ਅਸੀਂ ਹੈਲਪ ਕਰਦੇ ਆ। ਇੱਕ ਤਾਂ ਤੁਸੀਂ ਅਗਰ ਤੁਸੀਂ ਓਕੇ ਆ ਸੈਲਫ ਸਟੱਡੀ ਲਈ, ਤੁਸੀਂ ਤੁਹਾਨੂੰ ਸਿਰਫ ਚਾਹੀਦੇ ਆ ਕਿ ਇੰਪੋਰਟੈਂਟ ਏਰੀਆਜ਼ ਕਿਹੜੇ ਆ ਉਹਨਾਂ ਤੇ ਫੋਕਸ ਹੋਵੇ, ਸੋ ਯੂ ਕੈਨ ਬਾਈ notes from us, right? Okay. So summarized notes are, or they like, so they're condensed, right? Ek na o jehde binders are like 2,000 pages, right? Side against 175 pages, so it's very condensed. Unit by unit notes honge, and then there's also important topics before you go write the exam. So oh sare important topics kar lo, and then main practice exam questions banaye hoye hain jehde study practice ho jandi hai, because jehda exam hai oh reka de nahi aanda hai, jehda online thanu karwande hain sirf 20% ਉਹਦੇ ਚੋਂ ਹੈ, like straight, right? But the way they ask you the question, ਉਹ ਉੱਥੇ complicate ਕਰ ਦਿੰਦੇ ਆ, right? So ਉਹਦੇ ਲਈ ਫਿਰ ਮੈਂ practice exam ਬਣਾਏ that are more similar to ਜਿਹੜਾ ਰੀਕਾ ਨੇ exam ਦੇਣਾ ਹੈ। Okay. So ਉਹ ਤੁਹਾਨੂੰ practice question ਮਿਲ ਜਾਂਦੇ, notes ਮਿਲ ਜਾਂਦੇ, important topics ਮਿਲ ਜਾਂਦੇ ਹਨ, so that's one option. Okay. ਅਗਰ ਪਰ ਕਈ ਵਾਰ ਹੁੰਦਾ ਹੈ ਕਿ ਕਈ ਨੇ ਆਪਣੀ studies ਛੱਡੀ ਹੁੰਦੀ ਹੈ, right? So it's been 10 years ਆਪਾਂ ਕੁਝ ਕੀਤਾ ਹੋਵੇਗਾ ਨਾ, and or if you want to do quicker, right? So ਫਿਰ ਤੁਸੀਂ tutoring ਵੀ ਕਰ ਸਕਦੇ ਹੋ, so coaching ਹੈਗੀ ਹੈ, so ਉਹਦੇ ਚ ਮੈਂ ਪੜ੍ਹਾਉਂਦੀ ਹਾਂ, right? So I take you through all the material, I teach you that, and then as we are going through ਮੈਂ point out ਕਰਦੇ ਹਾਂ what's important, what to focus on, right? So ਫਿਰ ਤੁਹਾਡੀ ਪੂਰੀ ਤਿਆਰੀ ਹੋ ਜਾਂਦੀ ਹੈ, ਉਹਦੇ ਚ ਥੋੜਾ ਜਲਦੀ ਹੋ ਜਾਂਦਾ ਹੈ, so about a month ਲੱਗਦਾ ਇੱਕ ਐਗਜ਼ਾਮ ਕਰਨ ਨੂੰ। ਓਕੇ, 1 ਮਹੀਨੇ ਦੇ ਵਿੱਚ ਜਿਹੜਾ ਤੁਸੀਂ ਕਹਿ ਰਹੇ ਹੋ ਪ੍ਰੈਪਰੇਸ਼ਨ ਦੀ ਤਿਆਰੀ ਦੀ ਗੱਲ ਕਰ ਲਈ ਤਾਂ 1 ਮੰਥ ਦੇ ਵਿੱਚ ਤਿਆਰੀ ਹੋ ਜਾਂਦੀ ਹੈ ਤੁਹਾਨੂੰ ਲੱਗਦਾ? for one exam, and then you can go write the exam, right? So a normal ਜਿਹੜਾ ਮੈਂ ਕਰਦੀ ਹਾਂ, so ਇੱਕ ਹੁਣ ਮੰਡੇ ਨੂੰ ਸਟਾਰਟ ਕਰਨ ਲੱਗੀ ਹਾਂ, that is in 2 weeks ਉਹਨਾਂ ਨੇ ਇੱਕ ਐਗਜ਼ਾਮ ਕਰਨਾ, so he's like I have all the time, I want to do it right away, ਮੈਂ ਕਿਹਾ okay, so 2 weeks ਆਪਣਾ ਹੋ ਜਾਣਾ। ਓਕੇ, ਅੱਛਾ, ਇਹਦੇ ਵਿੱਚ ਟਾਈਮ ਦੀ ਜਿੱਦਾਂ ਤੁਸੀਂ ਦੱਸਿਆ ਵੀ ਕਿਸੇ ਨੇ ਕਿਹਾ ਵੀ ਮੈਂ ਮੰਡੇ 2 ਵੀਕਸ ਦੇ ਵਿੱਚ ਕਰਨਾ, ਅੱਛਾ ਟਾਈਮ ਦਾ ਕੀ ਇਹਦੇ ਵਿੱਚ ਹੈਗਾ ਕਿ ਫਲਕਚੁਏਸ਼ਨ ਹੈਗੀ ਹੈ ਕਿ ਟਾਈਮ ਤੁਸੀਂ ਵੇਰੀਏਬਲ ਰੱਖ ਸਕਦੇ ਹੋ, ਜਾਂ ਫਿਰ ਤੁਹਾਡੀ ਕੁਝ ਸਪੈਸੀਫਿਕ ਕਲਾਸਿਸ ਹੁੰਦੀਆਂ ਨੇ ਵੀ ਹਾਂ ਵੀ ਇੰਨੇ ਤੋਂ ਇੰਨੇ ਘੰਟੇ ਦੀ ਕਲਾਸ ਹੋਏਗੀ, ਜਾਂ ਟੋਟਲ ਤੁਸੀਂ ਪੂਰੀ ਉਹਦੇ ਵਿੱਚ ਇੰਨੇ ਆਵਰਸ ਹੀ ਤੁਸੀਂ ਸਟੱਡੀ ਕਰਨੀ ਹੈ, ਕੀ ਹੁੰਦਾ ਇਹਦੇ ਵਿੱਚ? So right now it's flexible, so ਮੇਰਾ ਥੋੜਾ ਗਰੁੱਪ ਹੁੰਦਾ 3 or 4 students ਦਾ ਗਰੁੱਪ ਬਣਾ ਕੇ ਮੈਂ ਕਰਦੀ ਹਾਂ। Starting September ਥੋੜੀ like it will be more specific times, but right now ਹੁਣ specific times ਨਹੀਂ ਹੈਗੇ, ਹੁਣ flexible ਹੈ। ਰਾਈਟ, ਕਿਉਂਕਿ ਹੁਣ ਕੀ ਹੈ ਕਈ ਦਫਾ ਇੱਥੇ ਇੱਕ ਹੋਰ ਹੁੰਦਾ ਹੈ ਕਿ ਜਿਹੜੇ ਲੋਕੀ ਆਲਰੇਡੀ ਵਰਕ ਕਰ ਰਹੇ ਨੇ, ਕੰਮ ਕਰ ਰਹੇ ਨੇ, ਕਈ ਦਫਾ ਉਹਨਾਂ ਨੇ ਦਿਨੇ ਫੁੱਲ ਡੇ ਉਹਨਾਂ ਦੀ ਜੌਬ ਹੁੰਦੀ ਹੈ, ਕੀ ਕੋਈ ਐਦਾਂ ਦੀ ਟਾਈਮਿੰਗ ਹੈਗੀ ਆ ਲਾਈਕ ਅਰਲੀ ਮਾਰਨਿੰਗ ਜਾਂ ਲੇਟ ਈਵਨਿੰਗ ਦੀ, ਕੋਈ ਐਦਾਂ ਦੀ ਆਪਸ਼ਨਸ ਹੈਗੀਆਂ ਨੇ ਤੁਹਾਡੇ ਕੋਲੇ ਵੀ ਕੋਈ ਅਰਲੀ ਮਾਰਨਿੰਗ ਤੁਹਾਡੇ ਕੋਲੇ ਸਟੱਡੀ ਕਰਨਾ ਚਾਹੁੰਦਾ ਜਾਂ ਲੇਟ ਈਵਨਿੰਗ ਜਾਂ ਫਿਰ ਜਸਟ ਵੀਕਐਂਡਸ ਤੇ ਕਰਨਾ ਚਾਹੁੰਦਾ, ਕੋਈ ਐਦਾਂ ਦੀ ਆਪਸ਼ਨਸ? ਹਾਂਜੀ ਸਰ, ਲਾਈਕ all 3 options are available. ਮੈਂ ਸ਼ਾਮੀ ਵੀ ਪੜ੍ਹਾਉਂਦੀ ਹਾਂ in the evenings, so right now 2 classes are in 6 to 7:30, so hour and half the class hai, because us to baad like you don't get it, ji bilkul apna sync nahi hota na, right? Because most people who are doing this apna second career hai, right? It's not first career for most people, right? So janda nahi hai, right? Enough nahi, so hour and half the class hundi hai, so right now I'm doing 6 to 7:30, ek hai gaya ek 7:30 to 9, so evenings ਵੀ ਕਰਦੀ ਹਾਂ, and then I do weekends as well. ਓਕੇ ਓਕੇ ਓਕੇ, ਤਾਂ ਦੋਸਤੋ ਸਾਡੇ ਨਾਲ ਰਮਨ ਜੀ ਜੁੜੇ ਹੋਏ ਨੇ। ਜੇਕਰ ਤੁਸੀਂ ਰੀਅਲ ਸਟੇਟ ਦੇ ਬਾਰੇ ਵਿੱਚ, ਰੀਅਲ ਸਟੇਟ ਦੇ ਵਿੱਚ ਆਉਣਾ ਚਾਹੁੰਦੇ ਹੋ, ਆਪਣਾ ਪੈਰ ਰੱਖਣਾ ਚਾਹੁੰਦੇ ਹੋ ਜਾਂ ਇੱਕ ਰੀਅਲਟਰ ਬਣਨਾ ਚਾਹੁੰਦੇ ਹੋ, ਤਾਂ ਤੁਸੀਂ ਅਲਬਰਟਾ ਰੀਅਲ ਸਟੇਟ ਸਕੂਲ ਦੇ ਵਿੱਚ ਤੁਸੀਂ ਜਿਹੜਾ ਹੈਗਾ ਆਪਣਾ ਕੋਰਸ ਕੰਪਲੀਟ ਕਰ ਸਕਦੇ ਹੋ। ਕੋਰਸ ਨੂੰ ਕਰਨ ਦੇ ਲਈ ਜਿਹੜਾ ਹੈਗਾ, ਜਿੱਦਾਂ ਕਿ ਇਹਨਾਂ ਨੇ ਦੱਸਿਆ ਕਿ ਐਵਰੇਜ ਜਿਹੜੇ ਹੈਗੇ ਨੇ ਸਟੂਡੈਂਟਸ ਦੀ ਗੱਲ ਕਰ ਲਈਏ ਜਿਹੜੇ ਕਿ ਕਰਨਾ ਚਾਹੁੰਦੇ ਨੇ, ਉਹ ਐਵਰੇਜ 2 ਵੀਕ ਤੋਂ ਲੈ ਕੇ 30 ਡੇਜ਼ ਦੇ ਵਿੱਚ ਜਿਹੜਾ ਹੈਗਾ ਉਹ ਕੋਰਸ ਕੰਪਲੀਟ ਕਰ ਲੈਂਦੇ ਨੇ। ਉਹਦੇ ਨਾਲ ਕੀ ਹੈ ਕਿ ਜੇਕਰ ਉਹਨਾਂ ਨੇ ਕੋਰਸ ਜਿਹੜਾ ਹੈਗਾ ਉਹ 2 ਜਿਹੜੇ ਟੈਸਟ ਦੇਣੇ ਹੁੰਦੇ ਨੇ
ਉਹਨਾਂ ਦੇ ਵਿੱਚੋਂ ਇੱਕ ਟੈਸਟ ਦੀ ਤਿਆਰੀ ਜਿਹੜੀ ਹੈਗੀ ਹੈ 15 to 30 ਡੇਜ਼ ਦੇ ਵਿੱਚ ਡਿਪੈਂਡ ਕਰਦਾ ਇੱਕ ਬੱਚੇ ਦੇ ਉੱਤੇ, ਇੱਕ ਸਟੂਡੈਂਟ ਦੇ ਉੱਤੇ ਕਿ ਉਹ ਕਿਸ ਸਪੀਡ ਦੇ ਨਾਲ ਪੜ੍ਹ ਰਿਹਾ, ਤੇ ਉਹ ਆਪਣਾ ਡਿਪੈਂਡ ਕਰੇਗਾ ਪਾਰਟ ਟਾਈਮ ਕਰਨਾ ਚਾਹੁੰਦਾ, ਉਹ ਫੁੱਲ ਟਾਈਮ ਜਿਹੜਾ ਹੈਗਾ ਉਹ ਕੋਰਸ ਕਰਨਾ ਚਾਹੁੰਦਾ, ਕਿਸ ਟਾਈਮਿੰਗ ਤੇ ਕਰਨਾ ਚਾਹੁੰਦਾ। ਇਹ ਸਾਰੀ ਜਿਹੜੀ ਹੈਗੀ ਆ ਆਪਸ਼ਨਸ ਤੁਹਾਨੂੰ ਜਿਹੜੀਆਂ ਹੈਗੀਆਂ, ਤੁਸੀਂ ਅਗਰ ਮਨ ਦੇ ਵਿੱਚ ਕੋਈ ਸਵਾਲ ਹੈਗਾ ਇਹਨਾਂ ਦੇ ਨਾਲ ਕੰਟੈਕਟ ਕਰ ਸਕਦੇ ਹੋ ਤੁਸੀਂ। ਐਲਬਰਟਾ ਰੀਅਲ ਸਟੇਟ ਸਕੂਲ, ਇਹਨਾਂ ਦੇ ਕੰਟੈਕਟ ਡਿਟੇਲਸ ਰੈਗੂਲਰ ਸਕਰੀਨ ਦੇ ਉੱਤੇ ਜਾ ਰਹੀਆਂ। ਕਲਾਸਿਸ ਦੀ ਗੱਲ ਕੀਤੀ ਜਾਵੇ, ਜਿੱਦਾਂ ਐਲੀਜੀਬਿਲਟੀ ਕ੍ਰਾਈਟੇਰੀਆ ਕੀ ਹੈਗਾ, ਉਹਦੇ ਵਿੱਚ ਫਿਲ ਕਿੱਦਾਂ ਕਰਨਾ। ਕਈ ਦਫਾ ਤਾਂ ਸਾਨੂੰ ਇਹੀ ਨਹੀਂ ਹੁੰਦਾ ਵੀ ਅਸੀਂ ਉਹ ਜਿਹੜੇ ਕੋਰਸਸ ਨੇ ਉਹ ਫਿਲ ਕਿੱਦਾਂ ਕਰਨੇ ਹੈਗੇ ਨੇ, ਕਦੋਂ ਦੀ ਅਸੀਂ ਡੇਟ ਲੈਣੀ ਹੈ, ਤੇ ਉਸ ਤੋਂ ਬਾਅਦ ਜਿਹੜਾ ਹੈਗਾ ਐਗਜ਼ਾਮ ਅੱਜ ਕੱਲ੍ਹ ਮੈਨੂੰ ਲੱਗਦਾ ਮੈਮ ਆਨਲਾਈਨ ਹੋਣੇ ਸ਼ੁਰੂ ਹੋ ਗਏ ਨੇ ਜਿਹੜੇ ਰੀਅਲ ਸਟੇਟ ਦੇ ਐਗਜ਼ਾਮ ਹੈਗੇ ਨੇ। ਅੱਛਾ, ਤੁਹਾਡੇ ਕੋਲੇ ਕੀ ਆਪਸ਼ਨਸ ਨੇ ਜਿਵੇਂ ਤੁਸੀਂ ਕਲਾਸਿਸ ਲੈਂਦੇ ਹੋ, ਕਿ ਇਹ ਤੁਹਾਡੀ ਕਲਾਸਿਸ ਨੇ ਆਨਲਾਈਨ ਕਲਾਸਿਸ ਨੇ ਜਾਂ 1-to-1 ਕਲਾਸਿਸ ਨੇ, ਕਿੱਦਾਂ ਇਹਦੀਆਂ ਕਲਾਸਿਸ, ਕਿ ਉਹਦੇ ਲਈ ਵੀ ਫਲੈਕਸੀਬਿਲਿਟੀ ਹੈਗੀ ਹੈ ਵੀ ਕੀ ਆਪਸ਼ਨਸ ਨੇ ਕਲਾਸਿਸ ਦੀਆਂ? So right now सारी classes Zoom ਤੇ, so ਪਹਿਲਾਂ in person ਸੀ, right, but right now they're through Zoom. Okay, Zoom ਤੇ classes ਹੈਗੀਆਂ ਨੇ, right? Yeah. Right. So you can still see, right, each other. So I can see कि समझ आ रही है नहीं आ रही student. Right. And then in terms of so small groups हैं, so 2 to 3 or 4 people at a time. ਓਕੇ, ਤਾਂ ਬਿਲਕੁਲ, ਤਾਂ ਇਹਦੇ ਵਿੱਚ ਕੋਰਸਸ ਦੇ ਉੱਤੇ ਆਪਾਂ ਦੋਸਤੋ ਗੱਲ ਕਰ ਰਹੇ ਹਾਂ। ਇਸ ਤੋਂ ਇਲਾਵਾ ਹੋਰ ਕੀ ਰੀਅਲ ਸਟੇਟ ਇੰਡਸਟਰੀ ਦੇ ਬਾਰੇ ਵਿੱਚ ਤੁਸੀਂ ਕਰਨਾ ਚਾਹੁੰਦੇ ਹੋ, ਇਹਨਾਂ ਕੋਰਸਸ ਨੂੰ ਕਰਨ ਦੇ ਲਈ ਹੋਰ ਕੀ ਆਪਸ਼ਨਸ ਤੁਸੀਂ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਹੋ? ਖਾਸ ਕਰਕੇ ਗ੍ਰਾਂਟਸ ਦੀ ਗੱਲ ਕੀਤੀ ਸੀ ਆਪਾਂ ਪਹਿਲਾਂ ਕਰ ਰਹੇ ਸੀਗੇ, ਇਹਦੇ ਬਾਰੇ ਕੀ ਦੱਸਣਾ ਚਾਹੁੰਦੇ ਹੋ? ਕਿਸ ਤਰ੍ਹਾਂ ਦੀ ਗ੍ਰਾਂਟਸ ਗਵਰਨਮੈਂਟ ਵੱਲੋਂ ਵੀ ਅਵੇਲੇਬਲ ਨੇ? ਹਾਂਜੀ, ਸੋ ਇਹਦੇ 'ਚ ਹੈ ਕਿ ਅਗਰ ਸੋ ਗਵਰਨਮੈਂਟ अपना प्रोग्राम स्टार्ट किया है, नवा प्रोग्राम। सो ਇਹਦੇ ਚ ਪਹਿਲਾਂ ਟ੍ਰੇਨਿੰਗ ਸੀ, 15,000 ਦੀ ਗ੍ਰਾਂਟ ਮਿਲ ਸਕਦੀ ਹੈ ਫॉर ਟ੍ਰੇਨਿੰਗ। ਓਕੇ, ਸੋ ਪਹਿਲਾਂ ਸਿਰਫ EMPLOYE ਲਈ ਆਪਾਂ ਅਪਲਾਈ ਕਰ ਸਕਦੇ ਸੀ, ਖੁਦ ਲਈ ਨਹੀਂ ਕਰ ਸਕਦੇ ਸੀ ਜੀ। ਸੋ ਹੁਣ ਆਪਾਂ ਆਪਣੇ ਆਪ ਲਈ ਇਹ ਗ੍ਰਾਂਟ ਲਈ ਅਪਲਾਈ ਕਰ ਸਕਦੇ ਹਾਂ। ਸੋ ਐਨੀਬਾਡੀ ਹੂ ਇਜ਼ ਅ ਸੋਲ ਪ੍ਰੋਪਰਾਈਟਰ ਜਾਂ ਆਪਣੀ ਕੰਪਨੀ ਹੈ ਐਜ਼ ਅ ਓਨਰ, ਤੁਸੀਂ ਗ੍ਰਾਂਟ ਲਈ ਅਪਲਾਈ ਕਰ ਸਕਦੇ ਹੋ। ਸੋ ਇਹਦੇ ਚ ਰੀਅਲ ਸਟੇਟ ਜਿਹੜਾ ਐਗਜ਼ਾਮ ਵਾਲਾ ਹੈ, ਦਿਸ ਮੇ ਨਾਟ ਵਰਕ, ਪਰ ਹੁਣ ਨੈਕਸਟ ਸਟੈਪ ਪ੍ਰੋਬਲਮ ਆਉਂਦੀ ਹੈ ਕਿ ਜਦੋਂ ਹੁਣ ਤੁਸੀਂ ਰੀਅਲਟਰ ਬਣ ਗਏ, ਹੁਣ ਤੁਹਾਨੂੰ ਲੀਡਸ ਕਿੱਦਾਂ ਲੈਣੀਆਂ, ਰਾਈਟ? ਹਾਊ ਡੂ ਯੂ ਫਾਈਂਡ ਬਿਜ਼ਨਸ? ਸੋ ਅੱਜ ਕੱਲ੍ਹ ਸਾਰਾ ਕੁਝ ਡਿਜੀਟਲ, ਸਾਰਾ ਕੁਝ ਆਨਲਾਈਨ ਹੈਗਾ, ਐਵਰੀਥਿੰਗ ਇਜ਼ ਆਨਲਾਈਨ, ਰਾਈਟ? ਸੋ ਹੁਣ ਅਸੀਂ ਨਵੇਂ ਪ੍ਰੋਗਰਾਮ ਸਟਾਰਟ ਕਰਨ ਲੱਗੇ ਹਾਂ ਕਿ ਸੋ ਵਾਂਸ ਯੂ ਬਿਕਮ ਅ ਰੀਅਲ ਸਟੇਟ ਏਜੰਟ, ਡਿਜੀਟਲ ਮਾਰਕੀਟਿੰਗ ਕਿੱਦਾਂ ਕਰਨੀ ਹੈ? ਸੋ ਹਾਊ ਡੂ ਯੂ ਗੋ ਫਾਈਂਡ ਲੀਡਸ, ਰਨਿੰਗ ਫੇਸਬੁੱਕ ਐਡਸ, YouTube ਐਡਸ, ਗੂਗਲ ਐਡਸ, ਇਹ ਕਿੱਦਾਂ ਰਨ ਕਰਨੀ ਹੈ, ਆਪਣੇ ਖੁਦ ਨੂੰ ਕਿੱਦਾਂ ਮਾਰਕੀਟ ਕਰਨਾ ਇਨ ਦ ਡਿਜੀਟਲ ਇਕਨੋਮੀ। ਸੋ ਇਹ ਸਟਾਰਟ ਕਰਨ ਲੱਗੇ ਹਾਂ। ਇਹਦੇ ਲਈ ਉਹ ਕਵਰੇਜ ਮਿਲ ਜਾਂਦੀ ਹੈ, ਸੋ ਅਲਬਰਟਾ ਜੌਬ ਗ੍ਰਾਂਟ ਦੇ ਥਰੂ ਇਹ ਕਵਰ ਹੋ ਜਾਣਾ। ਉਹਦੇ ਵਿੱਚ ਵੀ ਤੁਸੀਂ ਹੈਲਪ ਕਰਦੇ ਹੋ? ਉਹਦੇ ਵਿੱਚ ਵੀ ਤੁਸੀਂ ਹੈਲਪ ਕਰੋਗੇ ਲਾਈਕ? ਹਾਂਜੀ, ਉਹਦੇ ਚ ਵੀ ਲਾਈਕ ਵੀ ਵਿਲ ਟੀਚ ਯੂ ਕਿ ਕਿੱਦਾਂ ਇਹ ਸਭ ਕੁਝ ਕਰਨਾ ਹੈ। ਸਪੋਜ਼ ਕੋਈ ਰੀਅਲਟਰ ਬਣ ਗਿਆ ਤੇ ਉਸ ਤੋਂ ਬਾਅਦ ਉਹਨੇ ਲੀਡਸ ਕਿੱਦਾਂ ਲੈਣੀਆਂ ਨੇ, ਬਿਜ਼ਨਸ ਕਿੱਦਾਂ ਕਰਨਾ ਹੈਗਾ, ਕਿਉਂਕਿ ਇੱਕ ਐਡਵਰਟਾਈਜ਼ਮੈਂਟ ਬਹੁਤ ਵੱਡਾ ਇੱਕ ਜ਼ਰੀਆ ਹੁੰਦਾ ਤੁਹਾਡੇ ਬਿਜ਼ਨਸ ਨੂੰ ਗਰੋ ਕਰਨ ਦੇ ਲਈ ਦੋਸਤੋ। ਤਾਂ ਉਹ ਵੀ ਸਾਨੂੰ ਨੌਲੇਜ ਹੋਣੀ ਚਾਹੀਦੀ ਹੈ। ਇੱਥੇ ਵੀ ਕਿਤੇ ਨਾ ਕਿਤੇ ਅਸੀਂ ਪਿੱਛੇ ਰਹਿ ਜਾਂਦੇ ਹਾਂ ਕਿ ਅਸੀਂ ਕਈ ਦਫਾ ਇੰਟੈਲੀਜੈਂਟ ਬਹੁਤ ਹੁੰਦੇ, ਲੇਕਿਨ ਸਾਨੂੰ ਆਪਣੀ ਪ੍ਰੈਜੈਂਟੇਸ਼ਨ, ਸਾਡੇ ਬਿਜ਼ਨਸ ਦੀ ਪ੍ਰੈਜੈਂਟੇਸ਼ਨ ਸਾਨੂੰ ਕਰਨੀ ਨਹੀਂ ਆਉਂਦੀ। ਉਹਦੇ ਲਈ ਫਿਰ ਅਸੀਂ ਜਿਹੜੀ ਹੈਗੀ ਕਿਸੇ ਹੋਰ ਤੇ ਡਿਪੈਂਡੈਂਟ ਹੋ ਜਾਂਦੇ ਹਾਂ। ਤਾਂ ਇਹਦੇ ਲਈ ਤੁਸੀਂ ਜੇਕਰ ਤੁਸੀਂ ਆਪਣੇ ਬਿਜ਼ਨਸ ਪ੍ਰਮੋਸ਼ਨਸ ਜਾਂ ਹੋਰ ਕਾਫੀ ਤਰ੍ਹਾਂ ਦੇ ਕੋਰਸਸ ਹੈਗੇ ਨੇ ਤੇ ਜਿਹੜੇ ਕਿ ਤੁਸੀਂ ਐਲਬਰਟਾ ਰੀਅਲ ਸਟੇਟ ਸਕੂਲ ਤੋਂ ਕੀਤਾ ਜਾ ਸਕਦਾ। ਅੱਛਾ, ਜਿਹੜੀ ਗ੍ਰਾਂਟ ਮੈਮ ਤੁਸੀਂ ਦੱਸ ਰਹੇ ਹੋ ਕਿ ਜਿਹੜੀ 15,000 ਤੁਸੀਂ ਗ੍ਰਾਂਟ ਜਿਹੜੀ ਦੱਸੀ ਹੈਗੀ ਹੈ, ਉਹ ਗ੍ਰਾਂਟ ਨੂੰ ਅਪਲਾਈ ਕਰਨ ਦੇ ਵਿੱਚ ਵੀ ਤੁਸੀਂ ਜਿਹੜੀ ਹੈਗੀ ਹੈਲਪ ਕਰ ਸਕਦੇ ਹੋ? ਹਾਂਜੀ, ਸੋ ਐਕਚੁਅਲੀ ਆਈ ਅਪਲਾਈਡ ਫॉर ਮਾਈਸੈਲਫ ਐਜ਼ ਅ ਓਨਰ ਆਫ ਦ ਬਿਜ਼ਨਸ। ਸਟਾਰਟਿੰਗ ਤੁਸੀਂ ਹਮੇਸ਼ਾ ਆਪਣੇ ਖੁਦ ਐਕਸਪੈਰੀਮੈਂਟ ਕਰਕੇ ਕੀਤੀ ਹੈਗੀ ਹੈ, ਰਾਈਟ? ਫਿਰ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਕਿੱਦਾਂ। ਸੋ ਹੁਣ ਐਕਚੁਅਲੀ ਮੈਂ ਅਪਲਾਈ ਕੀਤੀ ਸੀ ਐਨਰਜੀ ਆਡਿਟਰ ਪ੍ਰੋਗਰਾਮ। ਸੋ ਹੁਣ ਆਪਣੇ ਗਵਰਨਮੈਂਟ ਅਨਾਉਂਸ ਕੀਤਾ ਹੈ ਕਿ they will give a grant up to $5,000 ਕੋਈ ਵੀ ਜਿਨ੍ਹਾਂ ਦੇ ਪੁਰਾਣੇ ਘਰ ਹੈਗੇ ਜਾਂ ਐਨਰਜੀ ਐਫੀਸ਼ੀਐਂਟ ਬਣਾਉਣ ਲਈ ਘਰ ਨੂੰ $5,000 ਗ੍ਰਾਂਟ ਮਿਲੇਗੀ ਐਜ਼ ਅ ਹੋਮ ਓਨਰ, ਰਾਈਟ? ਸੋ ਉਹਨਾਂ ਨੇ ਹੁਣ 2,000 ਐਨਰਜੀ ਆਡਿਟਰਸ ਹਾਇਰ ਕਰਨੇ ਆ ਗਵਰਨਮੈਂਟ ਨੇ, ਐਲਬਰਟਾ ਨੇ, ਜਸਟ ਨਹੀਂ ਇਨ ਕੈਨੇਡਾ। Okay, in Canada, right? ठीक है। So ਜਿਹੜੀ grant ਦੇਣੀ ਹੈ, they have to do energy audit first, right? ਉਸ ਤੋਂ ਬਾਅਦ ਉਹ grant ਮਿਲੇਗੀ, right? So ਉਹ energy auditors ਚਾਹੀਦੇ ਹੋਣਗੇ ਕਰਨ ਲਈ। So ਹੁਣ ਉਹਨਾਂ ਦੀ ਲੋੜ ਪਏਗੀ, and now there aren't enough places ਜਿੱਥੇ ਉਹ ਟ੍ਰੇਨਿੰਗ ਕਰਦੇ ਆ, right? So ਉਹਦੇ ਚ ਵੀ 2 exams ਪਾਸ ਕਰਨੇ ਆ to become an energy auditor. So ਉਹਦੇ ਲਈ ਮੈਂ, because as a school, so we are going to do that program. ਉਹ ਵੀ ਆਪਾਂ start ਕਰ ਦੇਣਾ। ਉਹਦੇ ਚ ਮੈਂ ਖੁਦ ਲਈ
ਗ੍ਰਾਂਟ ਦੀ ਅਪਲਾਈ ਕੀਤੀ ਸੀ। ਅੱਛਾ, ਤੁਸੀਂ ਖੁਦ ਲਈ ਗ੍ਰਾਂਟ ਲਈ ਕੀਤੀ ਸੀ। ਓਕੇ, ਤੁਸੀਂ ਖੁਦ ਵੀ એનર્ਜੀ ਆਡੀਟਰ ਬਣਨਾ ਚਾਹੁੰਦੇ ਹੋ, ਮਤਲਬ ਕਿ ਤੁਸੀਂ ਕਰ ਓਕੇ ਰਾਈਟ। ਅੱਛਾ ਓਕੇ, ਵੀ ਜੇਕਰ ਕੋਈ ਹੁਣ એનર્ਜੀ ਆਡੀਟਰਸ ਦੀ ਸਪੈਸ਼ਲੀ ਜਿਹੜੀ ਹੈਗੀ ਹੈ ਕੈਨੇਡਾ ਗਵਰਨਮੈਂਟ ਨੂੰ ਜਿਹੜੀ ਰਿਕੁਆਇਰਮੈਂਟਸ ਹੈਗੀਆਂ ਨੇ, ਤਾਂ ਉਹ ਬਣਨ ਦੇ ਲਈ ਵੀ ਤੁਹਾਨੂੰ ਜਿਹੜਾ ਹੈਗਾ ਕੋਰਸ ਤੁਸੀਂ ਅਗਰ ਕਰਨਾ ਚਾਹੁੰਦੇ ਹੋ, ਉਹਦੇ ਲਈ ਗ੍ਰਾਂਟ ਦੇ ਬਾਰੇ ਵਿੱਚ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ, ਉਹਦੇ ਲਈ ਵੀ ਤੁਸੀਂ ਰੀਅਲ ਸਟੇਟ ਜਿਹੜਾ ਐਲਬਰਟਾ ਰੀਅਲ ਸਟੇਟ ਸਕੂਲ ਦੇ ਬਾਰੇ ਵਿੱਚ ਇਨਫੋਰਮੇਸ਼ਨ ਲੈ ਸਕਦੇ ਹੋ। ਕਾਫੀ ਹਰ ਇੱਕ ਬਿਜ਼ਨਸ ਦੇ ਵਿੱਚ ਦੋਸਤੋ ਬੜੀਆਂ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਦੀ ਕਿ ਸਾਨੂੰ ਬੇਸਿਕ ਨੌਲੇਜ ਤਾਂ ਜ਼ਰੂਰ ਹੁੰਦੀ ਹੈ, ਲੇਕਿਨ ਸਾਨੂੰ ਜਿਹੜੀ ਡਿਟੇਲ ਦੇ ਨਾਲ ਨੌਲੇਜ ਹੈਗੀ ਇੱਕ ਐਕਸਪਰਟ ਦੇ ਨਾਲ ਜੁੜ ਕੇ ਹੀ ਹੁੰਦੀ ਹੈ। ਅੱਜ ਦੀ ਡੇਟ ਦੇ ਵਿੱਚ ਅਗਰ ਆਪਾਂ ਗੱਲ ਕਰੀਏ, ਤੁਸੀਂ ਵੀ ਇਹਦੇ ਨਾਲ ਐਗਰੀ ਹੋਵੋਗੇ ਕਿ ਅਸੀਂ ਮਾਰਕੀਟ ਦੇ ਵਿੱਚ ਬਹੁਤ ਦੇਖਦੇ ਹਾਂ ਵੀ ਯਾਰ ਵੀ ਮੈਂ ਵੀ ਰੀਅਲਟਰ ਬਣ ਜਾ ਜਾਂ ਉਹ ਵੀ ਰੀਅਲਟਰ ਬਣ ਜੇ। ਇਹਦੇ ਵਿੱਚ ਬਹੁਤ ਸਾਰੇ ਰੀਅਲਟਰ ਜਿਹੜੇ ਹੈਗੇ ਨੇ ਅੱਜ ਦੀ ਡੇਟ ਦੇ ਵਿੱਚ ਬਣਨਾ ਚਾਹੁੰਦੇ ਨੇ। ਡਿਪੈਂਡ ਕਰਦਾ, ਇਹ ਇੱਕ ਹਵਾ ਹੁੰਦੀ ਹੈ, ਇੱਕ ਹਵਾ ਦਾ ਰੁਖ ਹੁੰਦਾ ਵੀ ਜਿਹੜੇ ਬਿਜ਼ਨਸ ਦੇ ਵਿੱਚ ਇੱਕ ਜਿਹੜੀ ਸਪੀਡ ਪਕੜੀ ਹੁੰਦੀ ਹੈ ਤਾਂ ਕਾਫੀ ਲੋਕੀ ਉਹਦੇ ਵਿੱਚ ਬਣਨਾ ਚਾਹੁੰਦੇ ਨੇ। ਅੱਛਾ ਮੈਮ, ਇੱਕ ਹੋਰ ਹੈ ਕਿ ਇੱਕ ਰੀਅਲਟਰ ਬਣਨ ਦੇ ਲਈ ਇੱਕ ਤਾਂ ਚਲੋ ਇਹ ਦੱਸਿਆ ਕਿ ਤੁਸੀਂ +2 ਔਰ ਜਿਹੜੀ ਆਇਲਸ ਦੀ ਜਿਹੜੀ ਬੇਸਿਕ ਨੌਲੇਜ ਜਿਹੜੀ ਹੈਗੀ ਹੈ ਉਹਦੇ ਨਾਲ ਇੱਕ ਰੀਅਲਟਰ, ਕੁਝ ਇੱਥੇ ਜਿਹੜੇ ਇਮੀਗ੍ਰੈਂਟਸ ਨੇ, ਕੁਝ ਜਿਹੜੇ ਵਰਕ ਪਰਮਿਟ ਤੇ ਵੀ ਨੇ ਲੋਕੀ, ਕੀ ਉਹ ਰੀਅਲਟਰ ਬਣ ਸਕਦੇ ਨੇ ਕਿ ਰੀਅਲਟਰ ਨੂੰ ਇੱਥੇ ਦਾ PR ਔਰ ਸਿਟੀਜ਼ਨ ਹੋਣਾ ਹੀ ਜ਼ਰੂਰੀ ਹੋਏਗਾ? ਸੋ ਉਹਦੇ ਚ there's a requirement, work permit ਤੁਸੀਂ use ਕਰ ਸਕਦੇ ਆ। Okay. There should be no study restriction on that work permit. Okay. So ਇਹ ਇਹਨਾਂ ਦੀ requirement ਹੈ। Right. So ਅਗਰ study, so some work permits have ਕਿ ਤੁਸੀਂ study ਨਹੀਂ ਕਰ ਸਕਦੇ ਹੈਗੇ, ਉਹ work permit ਨਹੀਂ use ਕਰ ਸਕਦੇ। ਅਗਰ open work permit ਹੈ without study restriction, that can be used. ਓਕੇ, ਉਹ ਕਰ ਸਕਦੇ ਨੇ। ਹਾਂਜੀ, ਰਾਈਟ। ਤੇ ਹੁਣ ਤੁਹਾਨੂੰ ਕੀ ਲੱਗਦਾ ਰੀਅਲ ਸਟੇਟ ਦੇ ਬਾਰੇ ਵਿੱਚ, ਤੁਸੀਂ ਐਜ਼ ਅ ਰੀਅਲਟਰ, ਮੈਂ ਹੁਣ ਤੁਸੀਂ ਰੀਅਲਟਰ ਹੋ, ਉਹਦੇ ਬਿਹਾਫ ਤੇ ਪੁੱਛਣਾ ਚਾਹਨਾ ਕਿ ਐਲਬਰਟਾ ਦੀ ਰੀਅਲ ਸਟੇਟ ਮਾਰਕੀਟ ਦੇ ਬਾਰੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਪਿਛਲੇ ਸਾਲਾਂ ਦੇ ਵਿੱਚ ਜਿਹੜੀ ਇੰਨੀ ਸਪੀਡ ਪਕੜੀ ਹੈਗੀ ਹੈ, ਹੁਣ ਕਾਫੀ ਜਿਨ੍ਹਾਂ ਨੂੰ ਨਹੀਂ ਵੀ ਪਤਾ ਸੀਗਾ ਉਹ ਵੀ ਸੋਚਦੇ ਹੋਣਗੇ ਵੀ ਅਗਰ ਅਸੀਂ ਰੀਅਲਟਰ ਬਣ ਜਾਈਏ ਤਾਂ ਇੰਨੇ ਜ਼ਿਆਦਾ ਜਿਹੜੇ ਰੀਅਲਟਰ ਬਣਨ ਦੀ ਜਿਹੜੀ ਕੁਐਰੀਜ਼ ਇੱਕਦਮ ਆਉਣੀਆਂ ਸ਼ੁਰੂ ਹੋਏ ਨੇ। ਕੀ ਕਾਰਨ ਕੀ ਰਿਹਾ ਐਲਬਰਟਾ ਰੀਅਲ ਸਟੇਟ ਨੂੰ ਇਦਾਂ ਕਿਉਂ ਇਹ ਬੂਮ ਦੇ ਵਿੱਚ ਆਉਣ ਦਾ ਕੀ ਕਾਰਨ ਰਿਹਾ? ਤੁਹਾਨੂੰ ਕੀ ਲੱਗਦਾ ਵੀ ਰਾਈਟ ਨਾਓ ਕੀ ਚੱਲ ਰਿਹਾ ਸਿਨੈਰੀਓ? ਹਾਂਜੀ, there's couple of reasons ਹੈ ਨਾ। ਇੱਕ ਤਾਂ ਹੈ ਕਿ ਆਪਣੀ ਮਾਰਕੀਟ ਥੋੜੀ ਡਿਪਰੈਸ ਸੀ ਪਹਿਲਾਂ, because oil and gas was low, right? So ਉਹਦੇ ਕਰਕੇ ਆਪਣੀ economy had gone down, right? So people were moving out from Alberta, ਉਹ ਟੋਰਾਂਟੋ ਓਨਟਾਰੀਓ ਨੂੰ ਜਾ ਰਹੇ ਸੀ, BC ਨੂੰ ਜਾ ਰਹੇ ਸੀ, right? So ਹੁਣ ਉਹ ਥੋੜਾ ਟ੍ਰੈਂਡ different opposite ਹੋ ਗਿਆ, right? So ਇੱਕ ਤਾਂ ਆਪਣੇ people are coming in now, because if you look at Toronto, Ontario, real estate prices are through the roof, right? ਉਹ ਤੇ affordability ਨਹੀਂ ਹੈ ਕਿ ਆਮ ਬੰਦੇ ਦੀ, ਹੁਣ ਜਿੱਦਾਂ ਆਪਾਂ like 5 ਲੱਖ ਦਾ ਘਰ ਤੇ easy nice house ਵਧੀਆ ਘਰ ਮਿਲ ਜਾਂਦਾ 5 ਲੱਖ ਦਾ, ਜੀ। So 5 ਲੱਖ ਦਾ ਹੁਣ BC ਦੇ ਵਿੱਚ there's nothing, ਤੁਸੀਂ ਮੇਬੀ ਅਪਾਰਟਮੈਂਟ ਲੈ ਸਕਦੇ ਹੋ, ਹੈ ਨਾ? ਸੋ ਘਰ ਨਹੀਂ ਲੈ ਸਕਦੇ ਹੈਗੇ। ਇੱਥੇ ਆਪਣਾ 3 bedroom 2 and bath with the basement nice house ਆ ਸਕਦਾ ਹੈ ਨਾ? So there's a big difference in affordability, right? So that's one reason. So ਪਹਿਲਾਂ ਜਿਹੜੇ ਲੋਕ ਬਾਹਰ ਜਾ ਰਹੇ ਸੀ ਅਲਬਰਟਾ ਤਾਂ ਹੁਣ ਵਾਪਸ ਆ ਰਹੇ ਹਨ। So ਮੈਂ CMHC ਦੀ ਰਿਪੋਰਟ ਦੇਖ ਰਹੀ ਸੀ ਉਸ ਦਿਨ, so they are saying ਕਿ over the next few years Calgary and Edmonton are going to grow because of migration. Right? So ਇੱਕ ਜਿਹੜੇ ਹੁਣ ਆਪਣੇ ਸਟੂਡੈਂਟਸ ਵੀ ਜਿਹੜੇ ਇੰਨੇ ਆਏ ਹੋਏ ਆ, ਹਨਾ? So students, refugees and immigrants, because Trudeau they under ਆਪਣੀ immigrant policy was quite loose, right? So liberal policy ਸੀ, ਆਪਣੇ immigrants ਬਹੁਤ ਆਏ ਸੀ, ਹਨਾ? So all those people starting brand new, ਉਹਨਾਂ ਨੂੰ down payment ਇਕੱਠੀ ਕਰਨੀ ਬਹੁਤ hard ਹੋ ਜਾਂਦੀ ਹੈ, ਹਨਾ? So ਅਗਰ ਤੁਸੀਂ $1 million ਦਾ ਘਰ ਲੈ ਰਹੇ ਹੋ, if you have 5% down, ਤੁਸੀਂ ਤਾਂ ਸਿਰਫ payments ਦਿੰਦੇ ਹੀ ਰਹਿ ਗਏ, ਹਨਾ? So ਇੱਥੇ ਆਪਾਂ ਥੋੜੀ easy ਆ। So what we are seeing now is ਕਿ people are moving from there to here, ਨਾ? So ਆਪਣਾ ਹੁਣ ਥੋੜਾ ਫੋਕਸ ਵੀ ਡਿਫਰੈਂਟ ਹੋ ਜਾਣਾ। ਪਹਿਲਾਂ ਆਪਣਾ oil and gas ਤੇ ਬਹੁਤ ਫੋਕਸ ਰਿਹਾ ਹੈ ਨਾ? So that is not going anywhere now. So ਹੁਣ ਥੋੜਾ ਫੋਕਸ ਸ਼ਿਫਟ ਹੋ ਜਾਏਗਾ energy ਤੇ ਹੋ ਜਾਏਗਾ, ਹੈ ਨਾ? So especially ਉਹ ਕਹਿ ਰਹੇ ਸੀ ਕਿ ਇੱਕ Edmonton ਆਪਣਾ ਨਿਊਜ਼ਪੇਪਰ 'ਚ ਆਇਆ ਸੀ article, they were saying ਕਿ ਹੁਣ energy ਲਈ the government is going to put a lot more programs towards ਆਪਣਾ clean energy ਲਈ, ਹੈ ਨਾ? Because Edmonton ਇੱਥੇ ਆ, ਆਪਣੇ government ਇੱਥੇ ਆ, so more companies will be moving into Edmonton, and ਆਪਣੀ Edmonton growth even Calgary ਤੋਂ ਵੀ ਜ਼ਿਆਦਾ ਹੋ ਸਕਦੀ ਹੈ because of that reason, ਹੈ ਨਾ? So ਇਹ ਜਿਹੜਾ ਟ੍ਰੈਂਡ ਹੈ ਹੁਣ ਉਹ opposite ਹੋ ਗਿਆ, because ਪਹਿਲਾਂ ਲੋਕ ਬਾਹਰ ਜਾ ਰਹੇ ਸੀ, ਹੁਣ ਆਪਣੀ job prospects better, and ਆਪਣੀ real estate market is really competitive, it's easier, much easier, ਹੈ ਨਾ? So that's that, and then low interest rates,
ਲੋ ਇੰਟਰਸਟ ਰਾਈਟ ਸੋ ਉਹਦੇ ਕਰਕੇ ਮਾਰਕੀਟ ਬਹੁਤ ਹਾਟ ਹੋ ਗਿਆ ਜਾਂ ਇੱਥੇ ਜੌਬ ਆਪਸ਼ਨਸ ਦੀ ਗੱਲ ਕਰ ਲਈਏ ਆ ਜਿਵੇਂ ਘਰ ਨੂੰ ਈਜ਼ੀ ਅਸੀਂ ਜਿਹੜਾ ਹੈਗਾ ਬਾਏ ਕਰ ਸਕਦੇ ਕਿਉਂਕਿ ਹਰ ਇੱਕ ਬੰਦਾ ਕਹਿੰਦਾ ਵੀ ਮੈਂ ਅਗਰ ਇੰਨੀ ਮਿਹਨਤ ਕਰ ਰਿਹਾ ਤਾਂ ਮੈਨੂੰ ਆਪਣਾ ਘਰ ਜ਼ਰੂਰ ਮਿਲੇ ਬੜੀਆਂ ਚੀਜ਼ਾਂ ਹੁੰਦੀਆਂ ਨੇ ਦੋਸਤੋ ਕਿ ਅਸੀਂ ਪਿਛਲੇ ਕੁਝ ਸਾਲਾਂ ਦੇ ਵਿੱਚ ਅਗਰ ਆਪਾਂ ਗੱਲ ਕਰੀਏ ਐਲਬਰਟਾ ਨੇ ਬਹੁਤ ਜ਼ਿਆਦਾ ਜਿਹੜਾ ਹੈਗਾ ਰਾਈਜ਼ ਕੀਤਾ ਹੈਗਾ ਇਹਦੇ ਨਾਲ ਹੀ ਐਲਬਰਟਾ ਦੇ ਵਿੱਚ ਅਗਰ ਆਪਾਂ ਗੱਲ ਕਰੀਏ ਐਡਮਿੰਟਨ ਦੀ ਗੱਲ ਕਰੀਏ ਐਡਮਿੰਟਨ ਨੇ ਵੀ ਬਹੁਤ ਜ਼ਿਆਦਾ ਜਿਹੜੀ ਹੈਗੀਆਂ ਅਗਰ ਆਪਾਂ ਰੀਅਲ ਸਟੇਟ ਮਾਰਕੀਟ ਦੀ ਗੱਲ ਕਰੀਏ ਜੇ ਆਪਾਂ ਆਮ ਜਿਹੜੀ ਆਪਾਂ ਦੇਖਦੇ ਆਂ ਵੀ ਰੋਜ਼ਾਨਾ ਜਿਹੜੀ ਗੱਲਬਾਤ ਕਰਦੇ ਵੀ ਇੰਨੇ ਘਰ ਇੱਕਦਮ ਇੰਨੇ ਜ਼ਿਆਦਾ ਬਣ ਰਹੇ ਨੇ ਨਵੇਂ ਜਿਹੜੀ ਹੈਗੇ ਨੇ ਏਰੀਆਜ਼ ਜ਼ਿਆਦਾ ਇੰਨੇ ਵਧੀਆ ਡਿਵੈਲਪ ਹੋਏ ਨੇ ਪਿਛਲੇ ਸਾਲਾਂ ਦੇ ਵਿੱਚ ਤਾਂ ਉਹਦਾ ਕਿਤੇ ਨਾ ਕਿਤੇ ਇਫੈਕਟ ਜਿਹੜਾ ਜ਼ਰੂਰ ਹੁੰਦਾ ਤਾਂ ਇਸ ਕਰਕੇ ਅਗਰ ਤੁਸੀਂ ਰੀਅਲ ਸਟੇਟ ਮਾਰਕੀਟ ਦੇ ਵਿੱਚ ਆਉਣਾ ਚਾਹੁੰਦੇ ਹੋ ਇੱਕ ਰੀਅਲਟਰ ਬਣਨਾ ਚਾਹੁੰਦੇ ਹੋ ਤਾਂ ਕਿੱਦਾਂ ਬਣ ਸਕਦੇ ਹੋ ਕਿੱਦਾਂ ਕੋਰਸ ਨੂੰ ਕਰੈਕ ਕਰ ਸਕਦੇ ਹੋ ਕੋਰਸ ਦੇ ਬਾਰੇ ਵਿੱਚ ਜਾਣਕਾਰੀ ਲੈਣ ਦੇ ਲਈ ਤੁਸੀਂ ਰਮਨ ਗਿੱਲ ਜੀ ਦੇ ਨਾਲ ਕੰਟੈਕਟ ਕਰ ਸਕਦੇ ਹੋ ਐਲਬਰਟਾ ਰੀਅਲ ਸਟੇਟ ਸਕੂਲ ਜਿਹੜਾ ਕਿ ਰਨ ਕਰਦੇ ਨੇ ਇਹਨਾਂ ਦੇ ਕੋਲੇ ਕੋਰਸਸ ਹੈਗੇ ਨੇ ਇਸ ਤੋਂ ਇਲਾਵਾ ਕੁਝ ਜਿਹੜੀਆਂ ਹੈਗੀਆਂ ਨੇ ਜਿੱਦਾਂ ਇਹਨਾਂ ਨੇ ਦੱਸਿਆ ਐਨਰਜੀ ਆਡੀਟਰਸ ਦੀ ਜਿਹੜੀ ਹੈਗੀ ਆ ਅਗਰ ਤੁਸੀਂ ਉਹਦੇ ਬਾਰੇ ਜਾਣਕਾਰੀ ਲੈਣਾ ਚਾਹੁੰਦੇ ਹੋ ਜਾਂ ਗ੍ਰਾਂਟਸ ਦੇ ਬਾਰੇ ਵਿੱਚ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਵੀ ਤੁਹਾਨੂੰ ਇਹ ਪ੍ਰੋਪਰ ਜਿਹੜੀ ਹੈਗੀ ਡਿਟੇਲ ਦਿੱਤੀ ਜਾ ਸਕਦੀ ਹੈ ਲਾਸਟ ਦੇ ਵਿੱਚ ਕੁਝ ਦੋ ਲਾਈਨਾਂ ਐਲਬਰਟਾ ਰੀਅਲ ਸਟੇਟ ਸਕੂਲ ਦੇ ਬਾਰੇ ਵਿੱਚ ਕੁਝ ਜਿਹੜੀ ਚੀਜ਼ ਮੈਂ ਪੁੱਛਣਾ ਨਹੀਂ ਭੁੱਲ ਗਿਆ ਜਾਂ ਸਾਡੇ ਦਰਸ਼ਕਾਂ ਨੂੰ ਤੁਸੀਂ ਦੱਸਣਾ ਚਾਹੁੰਦੇ ਹੋ ਵੀ ਆ ਤੁਹਾਡੇ ਲਈ ਸਪੈਸ਼ਲ ਸਰਵਿਸਿਜ਼ ਤੁਸੀਂ ਜਿਹੜੇ ਹੈਗੇ ਲੋਕਾਂ ਨੂੰ ਪ੍ਰੋਵਾਈਡ ਕਰਦੇ ਹੋ ਲਾਸਟ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ ਸਾਡੇ ਵਿਊਅਰਸ ਨੂੰ ਹਾਂਜੀ ਸੋ ਸਾਡੇ 4 ਫੋਕਸ ਏਰੀਆਜ਼ ਹੈਗੇ ਹਾਊ ਟੂ ਬਿਕਮ ਅ ਰੀਅਲ ਸਟੇਟ ਏਜੰਟ ਉਹਦੇ ਲਈ ਅਸੀਂ ਟ੍ਰੇਨਿੰਗ ਸਰਵਿਸਿਜ਼ ਪ੍ਰੋਵਾਈਡ ਕਰਦੇ ਹਾਂ ਐਂਡ ਮੋਰਗੇਜ ਬ੍ਰੋਕਰੇਜਸ ਲਈ ਟੂ ਬਿਕਮ ਅ ਮੋਰਗੇਜ ਬ੍ਰੋਕਰ ਉਹਦੇ ਲਈ ਪ੍ਰੋਵਾਈਡ ਕਰਦੇ ਹਾਂ ਹੁਣ ਅਸੀਂ ਐਨਰਜੀ ਆਡੀਟਰ ਦੀ ਸਟਾਰਟ ਕਰਨ ਲੱਗੇ ਹਾਂ ਟ੍ਰੇਨਿੰਗ ਐਂਡ ਦੈਨ ਦ ਲਾਸਟ ਵਨ ਇਜ਼ ਕਿ ਇਫ ਯੂ ਆਰ ਅ ਰੀਅਲ ਸਟੇਟ ਏਜੰਟ ਔਰ ਅ ਮੋਰਗੇਜ ਬ੍ਰੋਕਰ ਤੁਸੀਂ ਖੁਦ ਨੂੰ ਮਾਰਕੀਟ ਕਿੱਦਾਂ ਕਰਨਾ ਇਨ ਅ ਡਿਜੀਟਲ ਇਕੋਨਮੀ ਨਾਓ ਸੋ ਉਹਦੇ ਲਈ ਵੀ ਅਸੀਂ ਟ੍ਰੇਨਿੰਗ ਪ੍ਰੋਵਾਈਡ ਕਰਦੇ ਹਾਂ ਸੋ ਸਮ ਆਫ ਥੀਸ ਵਿਲ ਕੁਆਲੀਫਾਈ ਫॉर द ਐਲਬਰਟਾ ਜੌਬ ਗ੍ਰਾਂਟ ਐਸ ਵੈਲ ਫਿਰ ਉਹ ਫ੍ਰੀ ਹੋ ਜਾਂਦੀ ਹੈ ਰਾਈਟ ਬਿਲਕੁਲ ਜੀ ਤੇ ਅੱਜ ਆਪਾਂ ਗੱਲਬਾਤ ਕੀਤੀ ਹੈ ਇੱਕ ਰੀਅਲਟਰ ਕਿੱਦਾਂ ਬਣਨਾ ਹੈਗਾ ਅਗਲੇ ਸ਼ੋਅ ਦੇ ਵਿੱਚ ਕੋਸ਼ਿਸ਼ ਕਰਾਂਗੇ ਕਿ ਮੈਨੂੰ ਬੁਲਾ ਕੇ ਆਪਾਂ ਮੋਰਟਗੇਜ ਐਕਸਪਰਟ ਕਿੱਦਾਂ ਬਣਨਾ ਕਿਉਂਕਿ ਜੇਕਰ ਕਿਸੇ ਨੇ ਘਰ ਲੈਣਾ ਤੇ ਸਭ ਤੋਂ ਵੱਡਾ ਜਿਹੜਾ ਇੱਕ ਹਿੱਸਾ ਪਾਰਟ ਹੁੰਦਾ ਇੱਕ ਮੋਰਟਗੇਜ ਦਾ ਬਹੁਤ ਵੱਡਾ ਪਾਰਟ ਹੁੰਦਾ ਤੇ ਅਸੀਂ ਮੋਰਟਗੇਜ ਬ੍ਰੋਕਰ ਕਿੱਦਾਂ ਬਣ ਸਕਦੇ ਹਾਂ ਮੋਰਟਗੇਜ ਦਾ ਰੀਅਲ ਸਟੇਟ ਇੰਡਸਟਰੀ ਦੇ ਵਿੱਚ ਕਿੱਡਾ ਕੁ ਵੱਡਾ ਰੋਲ ਹੈਗਾ ਉਹਦੇ ਵਿੱਚ ਕਿਸ ਤਰ੍ਹਾਂ ਤੁਸੀਂ ਕੋਰਸਸ ਕਰ ਸਕਦੇ ਹੋ ਕਿੱਦਾਂ ਇੱਕ ਮੋਰਟਗੇਜ ਬ੍ਰੋਕਰ ਬਣ ਸਕਦੇ ਹੋ ਉਹਦੇ ਬਾਰੇ ਆਪਾਂ ਜ਼ਰੂਰ ਜਾਣਕਾਰੀ ਲਵਾਂਗੇ ਤੁਹਾਡਾ ਬਹੁਤ ਬਹੁਤ ਧੰਨਵਾਦ ਰਮਨ ਜੀ ਤੁਸੀਂ ਆਪਣਾ ਟਾਈਮ ਕੱਢਿਆ ਸਾਡੇ ਦਰਸ਼ਕਾਂ ਦੇ ਇੰਨੀ ਵਧੀਆ ਜਿਹੜੀ ਇਨਫੋਰਮੇਸ਼ਨ ਦਿੱਤੀ ਹੈ ਤਾਂ ਦੋਸਤੋ ਤੁਸੀਂ ਵੀ ਆਪਣੇ ਜਿਹੜੀ ਹੈਗੀ ਹੈ ਤੁਹਾਨੂੰ ਜਿੱਦਾਂ ਪਤਾ ਕਿ ਅਸੀਂ 1 ਸਾਲ ਕੰਪਲੀਟ ਕਰ ਚੁੱਕੇ ਹੈਗੇ ਐਡਮਿੰਟਨ ਦੇ ਵਿੱਚ ਸਾਡਾ ਜਿਹੜਾ ਹੈਗਾ ਪਿਛਲੇ 18 ਤੋਂ 20 ਸਾਲ ਦਾ ਐਕਸਪੀਰੀਅੰਸ ਜਿਹੜਾ ਹੈਗਾ ਮੀਡੀਆ ਲਾਈਨ ਦੇ ਵਿੱਚ ਰਿਹਾ ਹੈਗਾ ਤੁਸੀਂ ਵੀ ਆਪਣੇ ਬਿਜ਼ਨਸ ਦੇ ਬਾਰੇ ਵਿੱਚ ਕਿਸੇ ਵੀ ਤਰ੍ਹਾਂ ਦੀ ਪ੍ਰਮੋਸ਼ਨਸ ਕਰਨਾ ਚਾਹੁੰਦੇ ਹੋ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਸਪੈਸ਼ਲੀ ਐਡਮਿੰਟਨ ਦੇ ਵਿੱਚ ਐਲਬਰਟਾ ਦੇ ਵਿੱਚ ਅਸੀਂ ਜਿਹੜਾ 30 ਡੇਜ਼ ਦਾ ਹੈਗਾ ਜਿਹੜਾ ਬਿਜ਼ਨਸ ਦਾ ਫ੍ਰੀ ਪ੍ਰਮੋਸ਼ਨਸ ਜਿਹੜੀਆਂ ਤੁਹਾਡੇ ਲਈ ਇੱਕ ਜਿਹੜੀ ਹੈਗੀ ਹੈ ਆਪਸ਼ਨਸ ਦਿੱਤੀਆਂ ਹੋਈਆਂ ਨੇ ਤੁਸੀਂ ਉਹਦਾ ਜਿੰਨਾ ਫਾਇਦਾ ਚੁੱਕ ਸਕਦੇ ਹੋ ਅਸੀਂ ਸਾਨੂੰ ਬਹੁਤ ਖੁਸ਼ੀ ਹੋਏਗੀ ਤੁਸੀਂ ਸਾਡੇ ਨਾਲ ਕੰਟੈਕਟ ਕਰਕੇ ਆਪਣੇ ਬਿਜ਼ਨਸ ਦੇ ਬਾਰੇ ਵਿੱਚ ਸਾਡੇ ਜਿਹੜੇ ਫਾਲੋਅਰਸ ਨੇ ਸਾਡੇ ਵਿਊਅਰਸ ਨੇ ਉਹਨਾਂ ਨੂੰ ਤੁਸੀਂ ਜਿਹੜੀ ਅਵੇਅਰਨੈਸ ਦੇ ਸਕਦੇ ਹੋ ਸਾਡੇ ਹਨੀ ਵਾਲੀਆ ਸ਼ੋਜ਼ ਨੂੰ ਤੁਸੀਂ ਫੇਸਬੁੱਕ ਪੇਜ ਤੇ ਉੱਤੇ ਫੋਲੋ ਕਰ ਸਕਦੇ ਹੋ YouTube ਚੈਨਲ ਦੇ ਉੱਤੇ ਸਬਸਕ੍ਰਾਈਬ ਕਰ ਸਕਦੇ ਹੋ Instagram ਦੇ ਉੱਤੇ ਫੋਲੋ ਕਰ ਸਕਦੇ ਹੋ ਇਸ ਤੋਂ ਇਲਾਵਾ Twitter ਦੇ ਉੱਤੇ ਵੀ ਸਾਨੂੰ ਤੁਸੀਂ ਜਿਹੜਾ ਹੈਗਾ ਲਾਈਕ ਤੇ ਸ਼ੇਅਰ ਕਰ ਸਕਦੇ ਹੋ ਸਾਡੇ ਇਹਨਾਂ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਸਾਡੇ ਉਹਨਾਂ ਦਰਸ਼ਕਾਂ ਤੱਕ ਉਹਨਾਂ ਵਿਊਅਰਸ ਤੱਕ ਪਹੁੰਚ ਸਕੇ ਤਾਂ ਕਿ ਉਹਨਾਂ ਨੂੰ ਕਿਤੇ ਘਰੇ ਬੈਠੇ ਬਿਠਾਏ ਜਿਹੜੀ ਇਨਫੋਰਮੇਸ਼ਨ ਮਿਲ ਸਕੇ ਅੱਜ ਦੇ ਪ੍ਰੋਗਰਾਮ ਦਾ ਸਫ਼ਰ ਇੱਥੇ ਖਤਮ ਕਰਦੇ ਹਾਂ ਹੁਣ ਆਪਣੇ ਹਨੀ ਵਾਲਿਆਂ ਤੋਂ ਇਜਾਜ਼ਤ ਸਤਿ ਸ਼੍ਰੀ ਅਕਾਲ ਜੀ